जसी वेख रहे हो तुसीं मैं के पी सिंह टू द पॉइंट में तुहाडा सब का स्वागत करता। आम आदमी पार्टी के कौमी कन्वीनर दिल्ली के मुख्यमंत्री अरविंद केजरीवाल एक होर लीडर आपकी पार्टी में शामिल कर पंजाब पहुंचे। सेवा सिंह सेखवां साबका मंत्री पंजाब ते श्रोमणी अकाली दल वालों बहुत सारिया चोणा लड़ चुके ते बहुत सारिया चोणा हार चुके। आगू सेवा सिंह सेखवां नूं शामिल कर लिया गया। उन्हां दा हाल चाल पुछण आए सीगे, हाल चाल पुछदिआं पुछदिआं पार्टी स्वागत कर दिता ते श्रोमणी अकाली दल संयुक्त है वो नाराज़ हो गया। तो इस तो अलावा श्रोमणी अकाली दल भी कहन लग पिया कि कुछ दिन पहला साढ़े नाल गलबात चलती पई सी पर अखीर ते वो पाला बदल गए। इस दे नाल सवाल यह है कि माझे की सियासत दे विच सुच्चा सिंह छोटेपुर तो सेवा सिंह सेखवां तक का सफ़र किवें तय करना चाहती आम आदमी पार्टी, किहड़ा राह अपना रही है, किहड़ा एजेंडा, ये सारे सवाल होने लाजमी है। असीं वड्डा सवाल यह पुछा कि आप दा पंजाब लई किहड़ा एजेंडा। अरविंद केजरीवाल ते सेवा सिंह सेखवां ने एक दूजे के खूब कसीदे पढ़े, पहला सुन लिया उन्होंने क्या किया। वो हमारे बुजुर्ग हैं, उन्होंने हमें अपना बच्चा समझ के अपना आशीर्वाद दिया और आज हमारे परिवार में शामिल हुए हैं। हम पूरे दिल से सब लोग हम उनका अपने परिवार में स्वागत करते हैं और हम चाहते हैं कि वो हमारा मार्गदर्शन करते रहें, हमें बताते रहें कि हमें कैसे क्या क्या काम करना है। एक वो इंसान जो मौजूदा चीफ मिनिस्टर होवे, इस देश का भविष्य होवे, वो बिना किसी गल दे एक साधारण जे व्यक्ति की खबर लैण वास्ते उहदे घर पहुंचे, मैं समझना एदे नालों महान बंदा और कोई नहीं। अपने दिल तो के मेरे रहिंदे सवास केजरी साहब केजरीवाल साहब तुहाडे समर्पित, मैं तुहानू समर्पित हाँ। श्रोमणी अकाली दल ने एक बार कहा सीगा राजनीति सेवा, ते वड्डा सवाल असीं यही पुछा कि 2022 दे सियासी दंगल लई पंजाब च आप दा सेवा तो राज तक दा राह की। इस सवाल ते बहस होगी, पैनल साडा मौजूद है, उन्होंने तारीफ करवाने फटाफट तो उस बाद डिबेट शुरू करते हैं। गुरप्रीत चावला साडे जस पंजाबी दे जर्नलिस्ट ने गुरदासपुर तो ग्राउंड जीरो तो सेवा सिंह सेखवां नूं लंबे अरसे तो कवर करते पे है। सुच्चा सिंह छोटेपुर नूं इन्होंने बहुत वार कवर किया, तो इन्हों एजेंडा कितना समझ आता, इस करके गुरप्रीत चावला नूं असीं नाल जरूर बिठावांगे। गुरप्रीत चावला तुहाडा बहुत स्वागत है। जगतार सिंह जिहड़ा आम आदमी पार्टी स्पोक्सपर्सन है, इन्हां दी पार्टी दे कौमी कन्वीनर जदों इत्थे आउंदे आ पार्टी विच नवीं रूह फूक जांदे आ ते पार्टी हुण बल्ले बल्ले करा दांगे असीं 2022 विच। जगतार सिंह जिहड़ा आम आदमी पार्टी दे सीनियर स्पोक्सपर्सन ने, संगेड़ा साहब तुहाडा बहुत स्वागत है। करनैल सिंह पीर मुहम्मद श्रोमणी अकाली दल संयुक्त दे जनरल सकत्तर ने मुख बुलारे ने, ते करनैल सिंह पीर मुहम्मद दा बहुत ही सख्त बयान इस मुद्दे ते आया, ते कहिंदे मुढ़ली मैंबरशिप तो आप मुहारा ही खारिज हो गया पर उन्होंने धोखा किया साडे नाल ते पंजाब नाल भी धोखा किया, यह भी पीर मुहम्मद कहते। इस करके करनैल सिंह पीर मुहम्मद सद्या आल इंडिया सिख स्टूडेंट फैडरेशन नाल भी लंबा समा जुड़े रहे हैं। करनैल सिंह पीर मुहम्मद तुहाडा बहुत स्वागत है। अर्शजीत सिंह कलेर श्रोमणी अकाली दल दे स्पोक्सपर्सन है, कलेर साहब की पार्टी ने कहते गलबात चलती पई सी कुछ दिन पहला तक पर उसके विचाले गलबात पता नहीं आम आदमी पार्टी के झाड़ू वाल किवें मुड़ गई, यह ना समझ की कोशिश करा। अर्शजीत सिंह कलेर तुहाडा बहुत स्वागत है। सब तो पहला सवाल जगतार सिंह जिहड़ा तुहानू करना, जगतार सिंह जिहड़ा सेवा सिंह सेखवां नूं शामिल करन दे लई की पंजाब लीडरशिप कोले कोई लीडर है नहीं सीगा, अरविंद केजरीवाल नूं स्पैशली दिल्ली तो आना पिया, संगड़ा साहब? नहीं, इस तरह की गल नहीं है कोई भी। हाँ, पंजाब दे विच बहुत लीडर ने साडे कोल, अरविंद केजरीवाल साहब साडे कौमी कन्वीनर ने। हर एक पार्टी ने अपना यह तय करना हुंदा कि किस तरह असीं अपने इस कंपेन नूं चलाउणा है। बेसिकली दिस इज अ पार्ट ऑफ द इलेक्शन कंपेन, 2022 दी इलेक्शन कंपेन पूरी तरह सारियां पार्टियां दी शुरू हो चुकी है। सो असीं देखना भी किहड़े व्यक्ति नूं किस तरह शामिल करना। बेसिकली अरविंद केजरीवाल साहब जिहड़े एक हंबल व्यक्ति ने, तुसीं सुणिया होणा कि किस तरह सेखवां जी बारे कह रहे सीगे साडा मार्गदर्शन करनगे। अगों सेखवां साहब भी एक हंबल व्यक्ति ने जिन्हां ने कहा कि मेरा सारा जीवन ही जिहड़ा हुण सवास हैगे आ मेरे केजरीवाल साहब नूं समर्पित ने। सो बेसिकली उहनां दा पता लैण गया सी, उहनां नूं पता लग्गिया सी कि बहुत बीमार ने, उस तों गल जिहड़ी आ अग्गे चले गई आ, विच इज गुड। सानूं इस तरहां दे लोक चाहीदे आ जिहड़े पंजाब लई चिंता करदे होण, पंजाब बारे भला सोचदे होण। मार्गदर्शक दा मतलब इह हुंदा जिवें अडवाणी साहब हरी, मुरली मनोहर जोशी हरी जिवें मार्गदर्शक करदे पिया, ते सेखवां साहब दे मुंडे नूं टिकट दित्ती जाऊगी, इही मार्गदर्शक है।
नहीं देखो ये अलग चीज है, ये हाई कमांड ने देखना है, पोलिटिकल अफेयर्स कमेटी ने देखना है, आम आदमी पार्टी ने, अरविंद केजरीवाल साहब ने देखना है कि टिकट किनू देनी है। तो मार्गदर्शन केजरीवाल साहब ने स्पष्ट भी किया कि असी सियासत नवे हाँ, साढ़े को गलतियां भी हुई होनगियां, इन्हों का सियासत का लंबा तजर्बा आ। शेखमा साहब के पिता जी बारे भी अरविंद केजरीवाल साहब ने कहा कि किन्ने अरसे तो यह कौम की सेवा करते आ रहे हैं, सियासत के फील्ड में लोगों की सेवा करते आ रहे हैं। उन्होंने उस एंगल तो किया कि इन्होंने अच्छा तजर्बा है, सानू गाइड करेंगे। जगतार सिंह जिहड़ा वैसे तुसीं पार्टी लीडरशिप ना बन्ने हुए हो, उस लाइन से बन्ने हुए हो, पर निजी तौर पर मैं तुहानू एक सवाल कर रहा जगतार सिंह जिहड़ा, अज कमी महसूस हुई सुचा सिंह छोटेपुर की तुहानू संघेड़ा साहब? मैनू पार्टी के तौर पर पूछ रहे हो कि मैं निजी तौर पर पूछ रहा संघेड़ा साहब, मैं पहले ही साफ कर दिता। देखो पार्टी के तौर पर भी तो निजी तौर पर भी विचार वैसे सेम ही होंगे, मैं उन्होंने काफी नेड़े से, मैं तो हमेशा ही कमी महसूस करता रहा। पर पार्टी के तौर पर देखो पार्टी एक कोई व्यक्तियों का समूह हों जे एक सांझे टीचे लैके चलते हो, उस टीचे जो लैके चलना होंगे तो डिसिपलिन च रहना पैंता है। होर तो छोटेपुर जी बहुत वधिया व्यक्ति सके, हुण भी वधिया ही ने, पर पार्टी डिसिपलिन च नहीं रहे, उन्होंने आपे पार्टी छड्डती सी जो कुछ मिसअंडरस्टैंडिंग हुई सी। पार्टी ने कढ़िया सी या पार्टी नूं छड्डिया सी उन्होंने? पार्टी ने कढ़िया सी या पार्टी नूं छड्डिया सी? कढ़िया नहीं सीगा जे, कढ़न की गल चली सी, और उन्होंने फिर जो उन्होंने दोष लगे सी उहदी इनक्वायरी बिठाई सी, उन्होंने उस गल का स्पष्टीकरण दिंदे होए प्रेस कॉन्फ्रेंस करके पार्टी का विरोध करना शुरू करता, ते एक तरह नाल पार्टी नूं छड्ड दित्ता सीगा। संघेड़ा साहब सेम ही चीज सी ऑलमोस्ट। ठीक है संघेड़ा साहब, एक सवाल होर करूंगा फिर डिबेट ओपन हो जाऊगी। संघेड़ा साहब तुहाडी पार्टी ते इल्जाम लगदा पै कि दूजियां पार्टियां चों नकारे होए आगू जां दूजियां पार्टियां नूं छड्ड चुके आगू, तुसीं उहनां नूं इकट्ठे करके 2022 लड़नी है, क्यों? देखो इस तरह की कोई गल नहीं हैगी, मैं किसी दूसरी पार्टी चों नहीं आया। भगवंत मान जी का बड़ा छोटा सियासी सफर सीगा, उन्होंने पार्टी लई किन्ना कुछ किया, सारा कुछ अपना मतलब उन्होंने हुण तक एक सफल कलाकार सीगे उह, तो उन्होंने देखो अपॉर्चुनिटी कॉस्ट किन्नी सीगी, ते उह किद्दां दिन रात एक कर रहे ने। साडे इस तरह के बहुत मुंडे कुड़ियां ने सारी भरी पई आम आदमी पार्टी, सानू उह हर लोग चाहिए पंजाब दे, चाहे सियासी होण चाहे गैर सियासी होण, जिहड़े पंजाब दी चिंता करदे आ, ठीक है पंजाब नूं ठीक है संघेड़ा साहब, वापस आऊंगा। करनैल साहिब पीर अहमद तुहाडियां बड़ियां सख्त टिप्पणियां आईयां, मेरे को सारियां टिप्पणियां पईयां। पीर अहमद साहब इन्ना गुस्से क्यों हो गए तुसीं, फिर की हो गया चले गए शेखमा साहब, उह तां चार वारी लगातार हार गया, तुहानूं की नुकसान हो गया पीर अहमद साहब? देखो कुछ विचारां करनियां चाहुंदा, उन्होंने गल की छोटे वीर मैं श्रोमणी अकाल दे विच मेरे पिता जी मैं बड़ी वड्डी सेवा कीती है, और असीं अकाल तख्त साहिब ते जाके सौ खाधी है, मैं ते ब्रह्मपुरा साहब ने डॉक्टर अजनाला ने, कि असी अपनी रहती जिंदगी जिहड़ी है ना तो कोई इलैक्शन लड़ना, और असी श्रोमणी अकाली दल समर्पित होके, और जिहड़े तुहाडे वर्गे लोग ने जिहड़े आम घराणियां तो आए ने, और उन्हां नूं असी एक स्पेस देनी है। तां जदों उह उन्हां दे राही मैं श्रोमणी अकाली दल नूं ज्वाइन कीता सी टकसाली नूं, ते जदों टकसाली दे विचों उह अकाली दल डेमोक्रेटिक दे विच गए, उन्होंने उदो मेरे नाल कोई सलाह मशवरा नहीं किया, उन्होंने चुप चपीते अपना जिहड़ा टकसाली तो अपने अलविदा कह के ते अकाली दल डेमोक्रेटिक वे चले गए। जदों अकाली दल डेमोक्रेटिक बनिया तो वह ढींडसा साहब दे नाल खड़ गए, उदों भी साडी इह राय सी कि श्रोमणी अकाली दल एक होना चाहीदा, तां अगे श्रोमणी अकाली दल संयुक्त बनिया, उहदे विच जिहड़ी 6 मैंबरी कमेटी बनी, मैनूं एक जिम्मेवारी दित्ती गई, ਉਹ ਜ਼ਿੰਮੇਵਾਰੀ ਨਿਭਾਉਂਦਿਆਂ ਦੋਨਾਂ ਬ੍ਰਹਮਪੁਰਾ ਸਾਹਿਬ ਨੂੰ ਢੀਂਡਸਾ ਸਾਹਿਬ ਨੂੰ ਇੱਕ ਪਲੇਟਫਾਰਮ ਫਾਰਮ ਤੇ ਲਿਆਂਦਾ, ਤਾਂ ਇਹਨਾਂ ਨੇ ਕਿਹਾ ਕਿ ਮੈਂ ਬਿਮਾਰ ਹਾਂ, ਮੈਂ ਇਹਦੇ ਵਿੱਚ ਕੋਈ ਬਹੁਤਾ ਭੂਮਿਕਾ ਨਹੀਂ ਨਿਭਾ ਸਕਦਾ, ਤੇ ਜਦੋਂ ਏਕਤਾ ਹੋਈ ਔਰ ਉਸ ਏਕਤਾ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਪੁਰਾਣਾ ਜਿਹੜਾ ਪਹਿਲਾ ਅਕਾਲੀ ਦਲ ਸੀ ਉਹਦੇ ਨਾਲ ਸੰਪਰਕ ਆਉਣਾ ਸ਼ੁਰੂ ਹੋ ਗਏ, ਕਿਉਂਕਿ ਇਹਨਾਂ ਨੂੰ ਫਿਕਰ ਸੀ ਆਪਣੇ ਬੇਟੇ ਦੀ ਟਿਕਟ ਦੀ, ਔਰ ਉਸ ਤੋਂ ਬਾਅਦ ਇਹਨਾਂ ਨੇ ਹੁਣ ਅੱਜ ਜਿਹੜਾ ਫੈਸਲਾ ਕੀਤਾ ਸ਼੍ਰੋਮਣੀ ਅਕਾਲੀ ਦਲ ਤੋਂ, ਇਹਨਾਂ ਨੇ ਆਪ ਮੰਨਿਆ ਕਿ ਮੈਂ ਮੇਰੇ ਪਿਤਾ ਜੀ ਤੇ ਸਾਡੇ ਗਾਂ ਪਰਿਵਾਰ ਇਹ ਅਕਾਲੀ ਦਲ ਸੀ, ਔਰ ਅਸੀਂ ਅਕਾਲੀ ਦਲ ਦੇ ਨਾਲ ਇੰਨੇ ਲੰਮੇ ਸਮੇਂ ਤੋਂ ਜੁੜੇ ਹਾਂ, ਪਰ ਬਹਾਨਾ ਕੀ ਬਣਾਇਆ ਗਿਆ ਕਿ ਮੇਰਾ ਕੋਈ ਪਤਾ ਲੈਣ ਨਹੀਂ ਆਇਆ? ਤੁਸੀਂ ਮੈਨੂੰ ਦੱਸੋ ਕਿ ਅੱਜ
जी जी लगती पई है कि असल मसला की है कि उन्होंने अज भी जेडे अपने बेटे की टिकट की एक फिक्रमंदी ली है उन्होंने पंजाब नू जां पंथ नू एक पासे रख दिता उन्हों अपने परिवार का फिक्र जरा पै गया। सो मैं गल कहनी चाहना मैं तो केजरीवाल साहब नू भी अपील की है कि केजरीवाल साहब आप आम आदमी की गल करते हैं आम आदमी दे हित की गल करते हैं अज असी पिक एंड चूज की जी राजनीति जो रवायती पार्टियां कर दी उ आप लग पे हाँ तो आने वाले समय के जी 2017 के गल बनी है उ 2022 नजर आई है। असी तो चाहते हैं कि तीजा बदल बने पंजाब के संघेड़ा साहब बैठे ने बहुत इन्हों की भी मेहनत है पार्टी के अंदर यह भी चाहते ने पंजाब एक क्रांतिकारी तब्दीली आए पर तब्दीली आएगी किवें जे असी भी रवायती पार्टियां जिहड़ा रात नूं कांग्रेसी हुंदा अगले दिन अकाली बन जांदा जिहड़ा अकाली हुंदा परसों वह कांग्रेसी बन जांदा तां इह जिहड़ी एक इहो जिही राजनीति है दल बदलू राजनीति इहनूं किते ना किते तां रोकणा पवेगा। चलो मैं वापस आऊँगा तुहाडे कोल एक छोटा ब्रेक लै रहा ब्रेक तो वापस आवांगे। 2022 दे सियासी दंगल लई आम आदमी पार्टी किहड़े राह ते चल रही है किहड़ा प्लान तैयार करदी पई है क्योंकि इस तो पहलां भी जदों हलका इंचार्ज ने लाए सीगे उसका विरोध हजे तक रुकिया नहीं हैगा दूजियां पार्टियां दे विच्चों ए पार्टी है जिहड़ी अपने धेरा जिहड़ी मजबूत करन विच लगी हुई है पार्टी नूं इह लगदा कि साडी धिर मजबूत हो रही है पर पार्टी दे अंदर बैठे कारकुनां नूं इह लगदा कि साडे हक्कां दे उत्ते डाका मारा जा रहा है। वापस आ रहा 2022 दे सियासी दंगल लई पंजाब दा विच आप दा सेवा तो राज तक दा राह की हैगा अर्जी सिंह कलेर तुसी सेवा सिंह सेखवा हरां दे टच विच सीगे कुछ दिन पहलां तक के पी देखो ये सरदार उजागर सिंह सेखवा का परिवार है और बहुत सत्कारयोग सरदार उजागर सिंह सेखवा साडे लीडर रहे ने और उस तों बाद सेवा सिंह सेखवा 97 दे विच जदों श्रोमणी अकाली दल की एक पूरी लहर सी उसे लहर दे विच इक्को वार जित्ते ने और उस तों बाद पार्टी ने इन्ना सत्कार दिता 2002 हरे 2007 हरे उस तों बाद 2009 दे विच 22 इलेक्शन बादल साहब ने आप लड़ाई फिर मंत्री बनाया 2012 फिर हरे उस तों बाद इन्होंने चेयरमैन ही ली कैबिनेट रैंक 2017 फिर हरे और 2018 दे विच इन्होंने बादल साहब की लीडरशिप से सवाल चक के पार्टी छड़ती ठीक है फिर ब्रह्मपुरा साहब के नाल चले गए फिर इन्हों वह भी नहीं चंगे लगे उन्होंने भी छड़ता फिर ये ढींडसा साहब के नाल चले गए फिर वह भी नहीं चंगे लगे अज आम आदमी पार्टी के चले गए ठीक है अपना पोलीटिकल फैसला लै सकते हैं पर मेरे दो वड्डे सवाल रहणगे अज की प्रेस कॉन्फ्रेंस के इन्होंने फिर एक वड्डा झूठ बोलिया जिथे इन्होंने कहा कि मैं 8 महीने तो बीमार हाँ तो किसी ने मेरा पता नहीं लिया जबकि यह सच्चाई है कि यह तो इन्हों का बेटा लगातार श्रोमणी अकाली दल के टच के पर श्रोमणी अकाली दल ने एक गल क्लीयर करती कि असं थोड़ा टिकट नहीं दे सकते क्योंकि तुम वह चोण नहीं जितते इन्हों टिकट तो जवाब होया तो यह जाके आम आदमी पार्टी के नाल खड़े हो गए और दूसरा जिहड़ा वड्डा सवाल है ये सेवा सिंह सेखवा साहब जथेदार सेवा सिंह सेखवा साहब इन्होंने अकाल तख्त के उत्ते सौं खाधी सी कि मैं अकाली दल की लड़ाई लड़ूंगा मरण तक अकाली रहूं अकाली दल नहीं कदे छड्डूंगा अज ये जाके उधर खड़े हो गए। सो ये जवाबदेही इन्हां दी अपनी है या अकाली दल संयुक्त दस सकदा पर सरदार सेखवा सेवा सिंह सेखवा नूं श्रोमणी अकाली दल ने बहुत सत्कार दिता हमेशा टिकट दिती हमेशा हारे अहुदेदारियां दित्तियां जे अज उन्होंने अपना कोई राह चुन लिया है तो हुण आम आदमी पार्टी दस सकती है क्योंकि मार्गदर्शक बनणगे जिहड़े कदे अपनी विधानसभा दी सीट नहीं बचा सके। सुच्चा सिंह छोटेपुर नूं तुसीं शामिल कर रहे हो केपी जी मैं इस टाइम थोड़ी डिबेट दे उत्ते कोई कमेंट नहीं कर सकता कि असीं शामिल कर रहे हैं कि नहीं कर रहे पर लगातार जदों एक पार्टी का चल रहा हुंदा सिस्टम पोलीटिकल सिस्टम चल रहा इलेक्शन कंपेन चल रहा है ਬਹੁਤ ਲੋਕ ਪਾਰਟੀ ਦੇ ਟੱਚ ਹੁੰਦੇ ਆ ਜਿਹੜੇ ਦੇਖਦੇ ਨੇ ਕਿ ਪਾਰਟੀ ਬਹੁਤ ਚੰਗਾ ਕਰ ਰਹੀ ਹੈ। ਕਲੀਅਰ ਸਾਹਿਬ ਕਲੀਅਰ ਸਾਹਿਬ ਕਲੀਅਰ ਸਾਹਿਬ ਤੁਸੀਂ ਸੇਵਾ ਸਿੰਘ ਸੇਖਵਾ ਬਾਰੇ ਅੱਜ ਦੱਸਿਆ ਤੁਹਾਡੇ ਟੱਚ ਵਿੱਚ ਸੀਗੇ ਇਸ ਤੋਂ ਪਹਿਲਾਂ ਤੁਸੀਂ ਕਹਿ ਰਹੇ ਸੀਗੇ ਹਾਰੇ ਹੋਏ ਲੀਡਰਾਂ ਦਾ ਸੀ ਕੀ ਕਰਨਾ ਹੈ ਤੇ ਹੁਣ ਤੁਸੀਂ ਸੁੱਚਾ ਸਿੰਘ ਛੋਟੇਪੁਰ ਬਾਰੇ ਦੱਸਣ ਲੱਗੇ ਗੁਰੇਜ਼ ਕਿਉਂ ਕਰਦੇ ਪਿਓ ਦੱਸ ਦਿਓ ਨਾ ਟੱਚ ਵਿੱਚ ਹੈਗੇ ਤਾਂ ਨਹੀਂ ਮੈਂ ਤਾਂ ਕੋਈ ਬੰਦਾ ਹੀ ਨਹੀਂ ਗਿਆ ਜੀ ਉਸ ਲੈਵਲ ਤੇ ਕਮੈਂਟ ਕਰਨ ਵਾਲਾ ਜਿਹੜੀ ਚੀਜ਼ ਮੈਨੂੰ ਪਤਾ ਮੈਂ ਉਨੀ ਕਮੈਂਟ ਕਰੂੰ ਸਰਦਾਰ ਸੇਵਾ ਸਿੰਘ ਸੇਖਵਾ ਦਾ ਮੈਨੂੰ ਪਤਾ ਹੈ ਕਿਉਂਕਿ ਇਹਨਾਂ ਦਾ ਬੇਟਾ ਹਾਈ ਕੋਰਟ ਦਾ ਵਕੀਲ ਹੈ ਅਸੀਂ ਹਮ ਉਮਰ ਆ ਸੋ ਇਹਨਾਂ ਦੇ ਬਾਰੇ ਮੈਨੂੰ ਪਤਾ ਹੈ ਕਿ ਇਹਨਾਂ ਦੀ ਕੀ ਗਤੀਵਿਧੀ ਚੱਲਦੀ ਹੈ ਕੀ ਹੈ ਕਿਸ ਲੈਵਲ ਤੇ ਗੱਲ ਕਰਦੇ ਠੀਕ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਚਾਵਲਾ ਸਾਡੇ ਜਰਨਲਿਸਟ ਨੇ ਗੁਰਪ੍ਰੀਤ ਚਾਵਲਾ ਇਸ ਪੂਰੀ ਜਿਹੜੀ ਆਮ ਆਦਮੀ ਪਾਰਟੀ ਥਿਊਰੀ ਹੈ ਮਾਝੇ ਵਾਲੀ ਉਹ 'ਚ ਤੁਹਾਨੂੰ ਕੀ ਨਜ਼ਰ ਆ ਰਿਹਾ ਸੁੱਚਾ ਸਿੰਘ ਦਾ ਬਦਲ ਸੇਵਾ ਸਿੰਘ ਜਾਂ ਇਸ ਤੋਂ ਇਲਾਵਾ ਕੋਈ ਹੋਰ ਨਜ਼ਰ ਆ ਰਿਹਾ ਬਿਲਕੁਲ ਕਿਪੀ ਮੈਂ ਦੱਸਣਾ ਚਾਹਾਂਗਾ ਕਿ ਬੜੀ ਦੇਰ ਤੋਂ ਜਿਹੜਾ ਮਾਝੇ ਦੇ ਵਿੱਚ ਨਾ ਇੱਕ ਗੈਪ ਸੀ
ਉਹ ਜਿਹੜਾ ਸੁੱਚਾ ਸਿੰਘ ਛੋਟੇਪੁਰ ਦਾ ਗੈਪ ਕਵਰ ਕਰਨਾ ਚਾਹੁੰਦੇ ਸੀ ਕਿਉਂਕਿ ਮਾਝੇ ਦੀ ਪੋਲਿਟਿਕਸ ਦੇ ਵਿੱਚ ਜਿਹੜਾ ਸੁੱਚਾ ਸਿੰਘ ਛੋਟੇਪੁਰ ਇੱਕ ਪੰਥਕ ਲੀਡਰ ਨੇ ਔਰ ਜੇ ਸੇਵਾ ਸਿੰਘ ਸੇਖਵਾਂ ਦੀ ਗੱਲ ਕਰ ਲਈਏ ਤੇ ਉਹ ਵੀ ਇੱਕ ਪੰਥਕ ਲੀਡਰ ਵਜੋਂ ਇੱਕ ਪੁਰਾਣੇ ਜਦੋਂ ਦਾ ਜਿੱਦਾਂ 2018 ਦੇ ਵਿੱਚ ਜਦੋਂ ਵਿਰੋਧ ਦੇ ਵਿੱਚ ਆਏ ਅਕਾਲੀ ਦਲ ਦੇ ਤੇ ਉਹਦੇ ਵਿੱਚ ਜਿਹੜਾ ਮੁੱਦਾ ਜਿਹੜਾ ਚੂਜ਼ ਕੀਤਾ ਗਿਆ ਜਿਹਦੇ ਕਰਕੇ ਵਿਰੋਧ ਕੀਤਾ ਗਿਆ ਉਹ ਇੱਕੋ ਹੀ ਸੀ ਕਿ ਜਿਹੜਾ ਬੇਅਦਬੀ ਮਾਮਲੇ ਨੇ ਜਾਂ ਬਰਗਾੜੀ ਇਸ਼ੂਜ਼ ਨੇ ਉਹਦੇ ਉੱਤੇ ਆਪਾਂ ਆਪਣੇ ਆਪ ਨੂੰ ਸਟੈਂਡ ਕਲੀਅਰ ਕਰੀਏ ਅਕਾਲੀ ਦਲ ਜਿਹਦੀ ਜਿੱਥੇ ਉਸ ਚੀਜ਼ ਨੂੰ ਲੈ ਕੇ ਸੇਵਾ ਸਿੰਘ ਸੇਖਵਾਂ ਲੋਕਾਂ ਦੇ ਵਿੱਚ ਗਏ ਲੋਕਾਂ ਦੇ ਵਿੱਚ ਇੱਕ ਵੱਖਰੇ ਤੌਰ ਤੇ ਜਿਹੜੀ ਚਾਹੇ ਤਿੰਨ ਤਰ੍ਹਾਂ ਦੀ ਇੱਕ ਪਹਿਲੇ ਪੰਥਕ ਜਾਂ ਟਕਸਾਲੀ ਲੀਡਰਸ਼ਿਪ ਦੇ ਵਿੱਚ ਹੋ ਗਏ ਜਾਂ ਡੈਮੋਕਰੇਟਿਕ ਹੋ ਗਏ ਜਾਂ ਅੱਜ ਸੰਯੁਕਤ ਲੋਕ ਜਿਹੜੇ ਨੇ ਨਾ ਉਹ ਪੰਥਕ ਮੁੱਦਾ ਬੇਸਿਕ ਅੱਜ ਜਿਹੜੀ ਚੀਜ਼ ਮੈਨੂੰ ਲੱਗ ਰਹੀ ਹੈ ਜਿਹੜੀ ਚੀਜ਼ ਮੇਨ ਆਮ ਆਦਮੀ ਪਾਰਟੀ ਦੀ ਸਾਹਮਣੇ ਆਈ ਕਿ ਦੇਖੋ ਅੰਮ੍ਰਿਤਸਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਜੁਆਇਨਿੰਗ ਕਰਾਉਣਾ ਬੇਸਿਕਲੀ ਕਿਤੇ ਨਾ ਕਿਤੇ ਬਰਗਾੜੀ ਮੋਰਚੇ ਦੇ ਨਾਲ ਡਾਇਰੈਕਟਲੀ ਉਹਨਾਂ ਦੇ ਜਾਂ ਬੇਅਦਬੀ ਮਾਮਲੇ ਦੇ ਵਿੱਚ ਡਾਇਰੈਕਟਲੀ ਉਹਨਾਂ ਦਾ ਇਨਵੋਲਵਮੈਂਟ ਹੈਗੀ ਸੀ ਕਿ ਸਮਝ ਲਓ ਕਿ ਇੱਕ ਇਨਵੈਸਟੀਗੇਸ਼ਨ ਕਰ ਰਹੇ ਸੀ ਉਹ ਇਸ਼ੂ ਅੱਜ ਸੇਵਾ ਸਿੰਘ ਸੇਖਵਾਂ ਨੂੰ ਇੱਦਾਂ ਲੱਗ ਰਿਹਾ ਕਿ ਜਿਵੇਂ ਇੱਕ ਪੰਥਕ ਕਾਰਡ ਖੇਡਣਾ ਚਾਹ ਰਿਹਾ ਅੱਜ ਫਿਰ ਆਮ ਆਦਮੀ ਪਾਰਟੀ ਕਿਉਂਕਿ ਇਸ ਵੇਲੇ ਜੇ ਪੂਰੀ ਸਨੈਰੀਓ ਨੂੰ ਦੇਖ ਲਈਏ ਤੇ ਇੱਕ ਪਾਸੇ ਕਾਂਗਰਸ ਦਾ ਵੀ ਜਿਹੜੇ ਮੰਤਰੀ ਨੇ ਉਹ ਵੀ ਆਪਣੇ ਮੁੱਖ ਮੰਤਰੀ ਦੇ ਵਿਰੋਧ ਦੇ ਵਿੱਚ ਇਸੇ ਕਰਕੇ ਨੇ ਕਿ ਆਪਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਜਦੋਂ ਸਹੁੰਆਂ ਚੁੱਕੀ ਆ ਤਾਂ ਉਦੋਂ ਆਪਾਂ ਇਹ ਗੱਲਾਂ ਲੋਕਾਂ ਦੇ ਵਿੱਚ ਕੀਤੀਆਂ ਕਿ ਆਪਾਂ ਇਨਸਾਫ਼ ਦੇਵਾਂਗੇ ਬੇਅਦਬੀ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹ ਦੋਸ਼ੀ ਲਿਆਵਾਂਗੇ ਮਤਲਬ ਇਹ ਜਿਹੜੀ ਚੀਜ਼ ਹੈ ਨਾ ਇਹ ਅੱਜ ਸਮੀਕਰਨ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੁੱਚਾ ਸਿੰਘ ਛੋਟੇਪੁਰ ਦਾ ਬਦਲ ਇਸੇ ਕਰਕੇ ਸੇਵਾ ਸਿੰਘ ਸੇਖਵਾਂ ਇੱਕ ਸਿੱਖ ਚਿਹਰਾ ਇੱਕ ਪੰਥਕ ਚਿਹਰਾ ਕਹਿ ਲਈਏ ਜਾਂ ਇੱਕ ਟਕਸਾਲੀ ਅਕਾਲੀ ਉਹ ਦੇਖਿਆ ਉਹਨਾਂ ਨੇ ਮਿਸ ਨਹੀਂ ਕਰਨਾ ਚਾਹਿਆ ਤੁਸੀਂ ਦੇਖੋ ਕੇਜਰੀਵਾਲ ਦਾ ਅੱਜ ਵਿਜ਼ਿਟ ਕੋਈ ਕਿਤੇ ਬ੍ਰੇਕ ਨਹੀਂ ਲੱਗ ਰਹੀ ਸਿੱਧੀ ਅੰਮ੍ਰਿਤਸਰ ਏਅਰਪੋਰਟ ਤੋਂ ਡਾਇਰੈਕਟਲੀ ਪਿੰਡ ਸੇਖਵਾਂ ਔਰ ਸੇਖਵਾਂ ਦੇ ਵਿੱਚ ਜੁਆਇਨਿੰਗ ਕਰਕੇ ਵਾਪਸ ਦਿੱਲੀ ਮਤਲਬ ਸਪੈਸ਼ਲੀ ਜੇ ਅਰਵਿੰਦ ਕੇਜਰੀਵਾਲ ਆ ਰਹੇ ਨੇ ਇੱਕ ਸੇਵਾ ਸਿੰਘ ਸੇਖਵਾਂ ਨੂੰ ਅੱਜ ਜੁਆਇਨ ਕਰ ਲਈ ਤੇ ਬੜੀ ਇੰਪੋਰਟੈਂਸ ਦਿੱਤੀ ਗਈ ਅੱਜ ਅੱਜ ਖਾਸ ਕਰਕੇ ਉਹਨਾਂ ਟਕਸਾਲੀ ਆਗੂਆਂ ਨੂੰ ਇੰਪੋਰਟੈਂਸ ਦਿੱਤੀ ਜਾ ਰਹੀ ਹੈ ਕਿ ਹੁਣ ਤੁਸੀਂ ਵੀ ਆਪਣਾ ਜੇ ਆਪਾਂ ਦੇ ਰਾਹ ਖੁੱਲੇ ਨੇ ਦਰਵਾਜ਼ੇ ਖੁੱਲੇ ਨੇ ਤੁਸੀਂ ਜਾਣਾ ਚਾਹੁੰਦੇ ਹੋ ਤੇ ਆ ਜਾਓ ਗੁਰਪ੍ਰੀਤ ਚਾਵਲਾ ਇਸ ਨੂੰ ਇਸ ਨਜ਼ਰੀਏ ਨਾਲ ਸਮਝੀਏ ਕਿ ਇਹ ਸੇਵਾ ਸਿੰਘ ਸੇਖਵਾਂ ਦੀ ਸ਼ਮੂਲੀਅਤ ਨਹੀਂ ਹੈਗੀ ਇਹ ਜਿਹੜੇ ਦਰਕਨਾਰ ਕੀਤੇ ਹੋਏ ਆਗੂ ਆ ਜਾਂ ਦੂਜੀਆਂ ਪਾਰਟੀਆਂ ਤੋਂ ਖਾਰਿਜ ਕੀਤੇ ਗਏ ਆਗੂ ਆ ਜਾਂ ਉਹਨਾਂ ਦੀ ਪੁੱਛ ਪੜਤਾਲ ਉੱਥੇ ਨਹੀਂ ਹੋ ਰਹੀ ਉਹਨਾਂ ਨੂੰ ਪਲੇਟਫਾਰਮ ਦੇਣ ਵਾਲੀ ਇੱਕ ਪ੍ਰਕਿਰਿਆ ਉਸ ਨੂੰ ਇਸ ਤਰੀਕੇ ਸਮਝਾਂ ਗੁਰਪ੍ਰੀਤ ਬਿਲਕੁਲ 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 ਮੈਂ ਇਹੀ ਤੇ ਗੱਲ ਕਰ ਰਿਹਾ ਕਿ ਅੱਜ ਜਦੋਂ ਕੇਜਰੀਵਾਲ ਇੱਕ ਪੰਥਕ ਲਈ ਜਿਵੇਂ ਸੇਵਾ ਸਿੰਘ ਸੇਖਵਾਂ ਨੂੰ ਜੁਆਇਨ ਕਰਾ ਕੇ ਗਏ ਨੇ ਅੱਜ ਇੱਕ ਸਾਹਿਬ ਦਾ ਆਪਣਾ ਦੱਸ ਗਏ ਨੇ ਕਿ ਮੇਰੀ ਪਾਰਟੀ ਦਾ ਬੂਹਾ ਖੁੱਲਾ ਜੇ ਕੋਈ ਵੀ ਆਉਣਾ ਚਾਹੁੰਦਾ ਤੇ ਮੇਰੇ ਕੋਲ ਆ ਸਕਦਾ ਠੀਕ ਹੈ ਬਿਲਕੁਲ ਡਾਇਰੈਕਟ ਵੇ ਨਾ ਇਹ ਬਿਲਕੁਲ ਸਹੀ ਗੱਲ ਹੈ ਠੀਕ ਕਰਨਾਲ ਸਿੰਘ ਪੀਰ ਮੁਹੰਮਦ ਤੁਹਾਡੀ ਬੜੀ ਨੇੜਤਾ ਰਹੀ ਹੈ ਕੇਜਰੀਵਾਲ ਆਹਰਾਂ ਦੇ ਨਾਲ ਅੱਜ ਵੀ ਸ਼ਾਇਦ ਹੋਊਗੀ ਮੈਨੂੰ ਨਹੀਂ ਪਤਾਗਾ ਤੁਹਾਨੂੰ ਨਹੀਂ ਉਹਨਾਂ ਨੇ ਕਿਹਾ ਪੀਰ ਮੁਹੰਮਦ ਸਾਹਿਬ ਪਾਰਟੀ ਖਤਮ ਕਰੋ ਤੇ ਆਜੋ ਇੱਧਰ ਹਾਂਜੀ ਤੁਹਾਡੀ ਬੜੀ ਨੇੜਤਾ ਰਹੀ ਅਰਵਿੰਦ ਕੇਜਰੀਵਾਲ ਹਰਾਂ ਨਾਲ ਅੱਜ ਵੀ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਹੈਗਾ ਤੁਹਾਨੂੰ ਨਹੀਂ ਉਹਨਾਂ ਨੇ ਕਿਹਾ ਵੀ ਪਾਰਟੀ ਖਤਮ ਕਰੋ ਤੇ ਆਜੋ ਇੱਧਰ ਦੇਖੋ ਇਹੋ ਹੀ ਤਾਂ ਗੱਲ ਹੈ ਕਿ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਪੰਜਾਬ ਦੇ ਲੋਕ ਇੱਕ ਬਦਲ ਚਾਹੁੰਦੇ ਨੇ ਉਹ ਬਦਲ ਜਿਹੜਾ ਉਹ ਇਕੱਲਾ ਨਾ ਕਰਨੈਲ ਸਿੰਘ ਪੀਰ ਮੁਹੰਮਦ ਦੇ ਸਕਦਾ ਨਾ ਕੋਈ ਹੋਰ ਦੇ ਸਕਦਾ ਕੇਜਰੀਵਾਲ ਸਾਹਿਬ ਤਾਂ ਬਹੁਤ ਵੱਡੀ ਇੱਕ ਇਨਕਲਾਬੀ ਤਬਦੀਲੀ ਦੇ ਵਿੱਚੋਂ ਇੱਕ ਮੁੱਖ ਮੰਤਰੀ ਦੇ ਤੌਰ ਤੇ ਤੀਸਰੀ ਵਾਰੀ ਬਣੇ ਨੇ ਉਹਨਾਂ ਨੂੰ ਇਹ ਜਿਹੜਾ ਮੌਕਾ ਹੈ ਉਹਨਾਂ ਦੇ ਆਲੇ ਦੁਆਲੇ ਜਿਹੜੇ ਸਲਾਹਕਾਰ ਬੈਠੇ ਨੇ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਹਮ ਖਿਆਲ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕੀਤੇ ਬਿਨਾਂ ਇਹ ਜਿਹੜੀ ਮੱਝ ਧਾਰ ਦੇ ਵਿੱਚ ਬੇੜੀ ਫਸੀ ਪਈ ਹੈ ਪੰਜਾਬੀਆਂ ਦੀ ਉਹ ਨਹੀਂ ਨਿਕਲ ਸਕਦੀ ਉਹਦੇ ਲਈ ਇੱਕ ਜੁਟਤਾ ਦਾ ਪ੍ਰਗਟਾਵਾ ਜਿਵੇਂ ਆਪਣੇ ਤੁਹਾਡੇ ਸੀਨੀਅਰ ਜਰਨਲਿਸਟ ਸਾਹਿਬ ਕਹਿ ਰਹੇ ਨੇ ਕਿ ਪੰਥਕ ਚਿਹਰਿਆਂ ਦੀ ਵੀ ਲੋੜ ਹੈ ਉਹਦੇ ਵਿੱਚ ਆਮ ਆਦਮੀ ਦੀ ਵੀ ਲੋੜ ਹੈ ਉਸ ਦੇ ਵਿੱਚ ਕਿਸਾਨਾਂ ਦੀ ਵੀ ਲੋੜ ਹੈ ਉਸ ਦੇ ਵਿੱਚ ਵਿਦਿਆਰਥੀਆਂ ਦੀ ਵੀ ਲੋੜ ਹੈ ਲੇਕਿਨ ਇੱਕ ਗੁਲਦਸਤਾ ਬਣਾਉਣ ਦੀ ਲੋੜ ਹੈ ਨਾ ਕਿ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੀ ਪ੍ਰਕਿਰਿਆ ਫਿਰ ਸਾਡਾ ਵੱਖਰਾ ਕੀ ਹੈ ਪੀਰ ਮਸਾ ਤੁਸੀਂ ਵਾਜਬ ਸਵਾਲ ਚੁੱਕਦੇ ਪਏ ਹੋ ਪੀਰ ਮਸਾਬ ਮੇਰਾ ਸਵਾਲ ਇਹ ਹੈ ਕਿ ਜੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨਾਲ ਅਸੀਂ ਗੱਠਜੋੜ ਕਰਨਾ ਤੁਸੀਂ ਤਿਆਰ ਹੋ ਬਿਲਕੁਲ ਅਸੀਂ ਗੱਠਜੋੜ ਵਾਸਤੇ ਪਹਿਲਾਂ ਤੋਂ ਹੀ ਪਰ ਗੱਠਜੋੜ ਦੇ ਵਿੱਚ ਜਿਹੜੇ ਸਿਧਾਂਤਕ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਨੂੰ ਮੁੱਖ ਰੱਖਣ ਦੀ ਲੋੜ ਹੈ ਸਿਧਾਂਤਕ ਗੱਲ ਕੀ ਹੈ ਕਿ ਪੰਜਾਬ ਜਿਹੜਾ ਹੈ ਪੰਜਾਬੀਆਂ ਦੀ ਜਿਹੜੀ ਗੱਲ ਹੈ ਔਰ ਜਿਹੜੇ ਇੱਥੇ ਬੇਸਿਕ ਮਸਲੇ ਹੈਗੇ ਨੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਤੁਸੀਂ ਪਿਛਲੇ ਦਿਨ ਹੀ ਵੇਖਿਆ ਹੋਵੇਗਾ ਸਮੇਤ ਸਿੰਘ ਸੈਣੀ ਦੇ ਮਸਲੇ ਤੇ ਦਿੱਲੀ ਤੋਂ ਟਵੀਟ ਆ ਗਿਆ ਜਿਹੜਾ ਕਿ ਨਹੀਂ ਸੀ ਆਉਣਾ ਚਾਹੀਦਾ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਭੁਗਤ ਭੋਗੀ ਕੌਣ ਨੇ ਸਾਡੇ ਵਰਗੇ ਲੋਕ ਜਿਨ੍ਹਾਂ ਨੇ ਤਸ਼ੱਦਦ ਝੱਲਿਆ ਸੈਣੀ ਦਾ ਉਹਨਾਂ ਲੋਕਾਂ ਦੀ ਮਾਨਸਿਕਤਾ ਜਿਹੜੀ ਉਹਨਾਂ ਨੂੰ ਸਮਝਣਾ ਚਾਹੀਦਾ ਨਾ ਕਿ ਅਸੀਂ ਇਹੋ ਜਿਹੇ ਫੈਸਲੇ ਲਈਏ ਕਿ ਉੱਥੇ ਬੈਠੇ ਟਵੀਟ ਕਰੀ ਜਾਈਏ
ਉਹਨਾਂ ਟਵੀਟਾਂ ਦਾ ਜਿਹੜਾ ਇੱਥੇ ਅਸਰ ਹੈ ਉਹ ਸਾਡੇ ਗੱਠਜੋੜ ਦੇ ਉੱਤੇ ਵੀ ਮਾੜਾ ਪਵੇਗਾ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ ਅਤੇ ਗੱਲ ਗੱਠਜੋੜ ਦੀ ਹੈਗੀ ਆ ਅਤੇ ਗੱਠਜੋੜ ਕਿਹਦੇ ਨਾਲ ਕੀਤਾ ਜਾ ਰਿਹਾ, ਏਜੰਡਾ ਕਿਹੜਾ ਸੈੱਟ ਕੀਤਾ ਜਾ ਰਿਹਾ। ਗੁਰਪ੍ਰੀਤ ਚਾਵਲਾ ਇਹ ਕਹਿੰਦੇ ਆ ਕਿ ਏਜੰਡਾ ਪੰਥਕ ਲੱਗਦਾ ਪਿਆ ਉਹਨਾਂ ਨੂੰ, ਇਸੇ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ। ਵਾਪਸ ਆ ਕੇ ਆਮ ਆਦਮੀ ਪਾਰਟੀ ਨੂੰ ਸਵਾਲ ਹੋਵੇਗਾ ਜ਼ਰੂਰ। 2022 ਦੇ ਸਿਆਸੀ ਦੰਗਲ ਲਈ ਪੰਜਾਬ ਦਾ ਆਪ ਦਾ ਸੇਵਕ ਤੋਂ ਰਾਜ ਤੱਕ ਦਾ ਰਾਹ ਕੀ ਹੈਗਾ ਗੁਰਪ੍ਰੀਤ ਚਾਵਲਾ? ਬਾਕੀ ਪਾਰਟੀ ਨੂੰ ਕੋਈ ਫਰਕ ਪੈਣ ਵਾਲਾ ਇਸ ਸਾਰੇ ਘਟਨਾਕ੍ਰਮ ਨਾਲ, ਕੋਈ ਫਰਕ ਪਊਗਾ ਜਾਂ ਇੱਕ ਉਸੇ ਤਰੀਕੇ ਨਾਲ ਗੁਰਦਾਸਪੁਰ ਮਾਝਾ ਚੱਲਦਾ ਰਹੂਗਾ ਜਿਵੇਂ ਪਹਿਲਾਂ ਚੱਲਦਾ ਪਿਆ ਸੀਗਾ? ਗੁਰਪ੍ਰੀਤ ਚਾਵਲਾ, ਦੇਖੋ ਫਰਕ ਸੁਭਾਵਿਕ ਆ, ਕਿਤੇ ਨਾ ਕਿਤੇ ਤਾਂ ਫਰਕ ਪੈਂਦਾ ਹੀ ਆ ਜਦੋਂ ਇੱਕ ਲੀਡਰ ਇੱਕ ਧੜਾ ਇੱਕ ਜਾਂਦਾ। ਕਿਉਂ ਦੇਖੋ ਜੇ ਸੇਖਵਾਨ ਦੀ ਗੱਲ ਕਰੀਏ ਤਾਂ ਇੱਕ ਐਸਾ ਭਾਵੇਂ ਕਹਿ ਰਹੇ ਹੋ ਕਿ ਉਹ ਹਾਰੇ ਹੋਏ ਨੇਤਾ ਨੇ ਜਾਂ, ਲੇਕਿਨ ਇੱਕ ਵੋਟ ਬੈਂਕ ਇੱਕ ਜਿਹੜਾ ਪਿਛਲੇ ਸਮੇਂ ਤੋਂ ਜਿਹੜੀ ਉਹਨਾਂ ਦੀ ਵਰਕਿੰਗ ਆ ਉਹਦੇ ਅੱਜ ਵਰਕਿੰਗ ਜਿਹੜੀ ਆ ਉਹ ਲੋਕ ਨੇ ਉਹ ਜੁੜੇ ਹੋਏ ਨੇ। ਦੂਸਰਾ ਇਹ ਫਰਕ ਪੈਂਦਾ ਕਿ ਮਾਝੇ ਦੇ ਵਿੱਚ ਜਿਹੜੀ ਕਮੀ ਸੀ ਜਿਹੜੀ ਅੱਜ ਇੱਕ ਸੁੱਚਾ ਸਿੰਘ ਛੋਟੇਪੁਰ ਤੋਂ ਬਾਅਦ ਜਿਹੜਾ ਗੁਰਪ੍ਰੀਤ ਘੁੱਗੀ ਨੂੰ ਅੱਗੇ ਲਿਆਂਦਾ ਗਿਆ ਕਨਵੀਨੀਅਰ ਬਣਾ ਕੇ, ਉਹ ਗੈਪ ਥੋੜਾ ਜਿਹਾ ਗੁਰਪ੍ਰੀਤ ਘੁੱਗੀ ਵੀ ਜਦੋਂ ਆਏ ਤਾਂ ਉਹ ਥੋੜਾ ਗੈਪ ਕਵਰ ਹੋਇਆ, ਲੇਕਿਨ ਉਸ ਤੋਂ ਬਾਅਦ ਜਦੋਂ ਗੁਰਪ੍ਰੀਤ ਘੁੱਗੀ ਦੇ ਜਾਣ ਤੋਂ ਬਾਅਦ ਉਹ ਗੈਪ ਬਿਲਕੁਲ ਖਤਮ ਹੋ ਗਿਆ ਸੀ ਜੀ। ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਲੇਕਿਨ ਕਿਤੇ ਨਾ ਕਿਤੇ ਜਿਵੇਂ ਸੇਵਾ ਸਿੰਘ ਸੇਖਵਾਂ ਕੁਛ ਸਿਹਤ ਤੋਂ ਢਿੱਲੇ ਨੇ, ਜਿਵੇਂ ਹੀ ਕੁਛ ਸਿਹਤ ਕਾਮਯਾਬੀ ਜੇ ਮਿਲਦੀ ਹੈ ਪਰਮਾਤਮਾ ਕਰੇ ਉਹਨਾਂ ਨੂੰ ਸਿਹਤ ਕਾਮਯਾਬੀ ਹੋਵੇ, ਤੇ ਉਹ ਜਿਵੇਂ ਹੀ ਉਹ ਫੀਲਡ ਵਿੱਚ ਹੋਣਗੇ ਤਾਂ ਸ਼ਾਇਦ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਦਾ ਅਸਰ ਅਕਾਲੀ ਦਲ ਤੇ ਡਾਇਰੈਕਟਲੀ ਪਊਗਾ। ਮੈਨੂੰ ਲੱਗਦਾ ਕਿ ਇਹ ਅਕਾਲੀ ਦਲ ਤੇ ਅਸਰ ਕਰੂਗਾ, ਅਕਾਲੀ ਦਲ ਅਸਰ ਦੂਸਰੀ ਪਾਰਟੀਆਂ ਦਾ ਤੇ ਪਤਾ ਨਹੀਂ, ਅਕਾਲੀ ਦਲ ਤੇ ਸ਼ਾਇਦ ਅਸਰ। ਚਲੋ ਇੱਕ ਮੈਨੂੰ ਹੋਰ ਚੀਜ਼ ਸਮਝਾਓ ਗੁਰਪ੍ਰੀਤ ਚਾਵਲਾ, ਉਹਨਾਂ ਦੇ ਮਗਰ ਵੋਟ ਬੈਂਕ ਕਿਹੜਾ? ਪੰਥਕ ਵੋਟ ਬੈਂਕ ਯਾਨੀ ਕਿ ਅਕਾਲੀ ਵੋਟ ਬੈਂਕ ਅਸੀਂ ਮੰਨ ਕੇ ਚੱਲੀਏ, ਦਲਿਤ ਵੋਟ ਬੈਂਕ ਅਸੀਂ ਮੰਨ ਕੇ ਚੱਲੀਏ, ਕਿਹੜਾ ਵੋਟ ਬੈਂਕ ਹੈ ਤੁਹਾਨੂੰ ਲੱਗਦਾ ਕਿ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਦੇ ਮਗਰ ਹੈ? ਨਹੀਂ ਦੇਖੋ ਸੇਵਾ ਸਿੰਘ ਸੇਖਵਾਂ ਦੇ ਵਿੱਚ ਖਾਸ ਗੱਲ ਇਹ ਹੈ ਕਿ ਚਾਹੇ ਉਹ ਜੱਟ ਸਿੱਖ ਨੇ, ਲੇਕਿਨ ਉਹਦੇ ਬਾਵਜੂਦ ਉਹ ਇਸ ਦਾ ਵਨ ਮੈਨ ਕਿ ਜਿਹਨੇ ਮਿਨੋਰਟੀ ਦੇ ਵਿੱਚ ਬਹੁਤ ਕੰਮ ਕੀਤਾ, ਮਿਨੋਰਟੀ ਇਸ਼ੂਸ ਤੇ ਬੜਾ ਕੰਮ ਕੀਤਾ, ਮਿਨੋਰਟੀ ਜਿਹੜੀ ਇੱਕ ਕਮਿਸ਼ਨ ਦੇ ਉੱਤੇ ਬੜਾ ਕੰਮ ਕੀਤਾ, ਮਿਨੋਰਟੀ ਦੀ ਗੱਲ ਚੁੱਕੀ ਹੈ, ਉਹ ਵੀ ਇੱਕ ਇੱਕ ਵੋਟ ਬੈਂਕ ਹੈਗਾ, ਕਿਤੇ ਨਾ ਕਿਤੇ ਖੜਦਾ ਪੂਰੇ ਪੰਜਾਬ ਦੇ ਵਿੱਚ ਖੜਦਾ, ਉਹਨਾਂ ਦੀ ਜਿਹੜੀ ਵਰਕਿੰਗ ਸੀ ਇਹਨੂੰ ਆਪਾਂ ਪਿੱਛੇ ਨਹੀਂ ਕਰ ਸਕਦੇ, ਚਾਹੇ ਉਹ ਉਹਨਾਂ ਦੇ ਸਮੇਂ ਦੇ ਨਾਲ ਜਿਹੜਾ ਉਹਨਾਂ ਦੇ ਵਿਚਾਰਾਂ ਚੇਂਜ ਹੋ ਗਈਆਂ, ਲੇਕਿਨ ਉਹ ਹੈ। ਲੇਕਿਨ ਜ਼ਿਆਦਾ ਜਿਹੜਾ ਅਸਰ ਇਸ ਵੇਲੇ ਜਿਹੜਾ ਸਿਆਸਤ ਤੇ ਅਸਰ ਪਾਏਗਾ ਉਹ ਪੰਥਕ ਜਿਹੜੀ ਵੋਟ ਆ ਜਾਂ ਪੰਥਕ ਵੋਟ ਬੈਂਕ ਜਿਹੜਾ ਅਕਾਲੀ ਦਲ ਕਿਤੇ ਨਾ ਕਿਤੇ ਪਿਛਲੇ ਸਮੇਂ 'ਚ ਗਵਾ ਬੈਠਾ, ਉਹ ਡਾਇਵਰਟ ਕਿਸੇ ਹੋਰ ਜਗ੍ਹਾ ਤੇ ਨਹੀਂ ਹੋਏਗਾ, ਉਹ ਡਾਇਵਰਟ ਸਿੱਧਾ ਆਮ ਆਦਮੀ ਪਾਰਟੀ ਨੂੰ ਜਾਊਗਾ, ਉਹਦਾ ਅਸਰ ਜਿਹੜਾ ਕਿਤੇ ਨਾ ਕਿਤੇ। ਠੀਕ ਹੈ, ਤੁਸੀਂ ਜੱਟ ਸਿੱਖ ਵੋਟ ਬੈਂਕ ਦਾ ਜ਼ਿਕਰ ਕੀਤਾ। ਜਗਤਾਰ ਸਿੰਘ ਏੜਾ, ਬੇਅਦਬੀ ਦੇ ਖਿਲਾਫ਼ ਖੜ੍ਹੇ ਹੋਣ ਵਾਲੇ ਜਾਂ ਬੇਅਦਬੀ ਦੇ ਖਿਲਾਫ਼ ਜਿਨ੍ਹਾਂ ਨੇ ਆਵਾਜ਼ ਚੁੱਕੀ ਹੈ, ਤੁਹਾਡਾ ਏਜੰਡਾ ਉਹਨਾਂ ਸਾਰਿਆਂ ਨੂੰ ਆਪਦੇ ਵਿੱਚ ਸ਼ਾਮਿਲ ਕਰ ਲਈ, ਇੱਕ ਪੰਥਕ ਏਜੰਡਾ ਤਿਆਰ ਕਰ ਦਿੱਤਾ ਹੋਵੇ ਪੰਜਾਬ ਦੀ ਪੋਲਿਟਿਕਸ ਵਿੱਚ, ਜਗਤਾਰ ਸਿੰਘ ਏੜਾ ਇਹ ਆਮ ਆਦਮੀ ਪਾਰਟੀ ਦਾ ਏਜੰਡਾ? ਨਹੀਂ, ਇਹ ਅਸੀਂ ਨਹੀਂ ਤਿਆਰ ਕਰ ਰਹੇ ਕੇਪੀ ਸਿੰਘ ਜੀ, ਪੰਜਾਬ ਦੇ ਏਜੰਡੇ ਦੇ ਵਿੱਚ ਇੱਕ ਅਹਿਮ ਏਜੰਡਾ ਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਂਦੇ ਸੀਗੇ ਉਹਨਾਂ ਦੇ ਵੇਲੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਸਤਨਾਮ ਵਾਹਿਗੁਰੂ ਦੇ ਜਾਪ ਕਰਦੀ ਸੰਗਤ ਤੇ ਗੋਲੀਆਂ ਭਰਾਈਆਂ ਗਈਆਂ, ਦੋ ਮੁੰਡੇ ਸ਼ਹੀਦ ਹੋਏ ਔਰ ਦਰਜਨਾ ਫੱਟੜ ਹੋਏ, ਔਰ ਉਹ ਸਰਕਾਰ ਨੇ ਦੋ ਸਾਲ ਤੱਕ ਉਹ ਇਨਸਾਫ਼ ਦੇਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਇਸੇ ਤਰ੍ਹਾਂ ਹੀ ਹੁਣ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਕੀਤਾ ਹੈ। ਪੰਜਾਬ ਦਾ ਇਹ ਵੀ ਇੱਕ ਅਹਿਮ ਏਜੰਡਾ ਆ ਬਾਕੀ ਏਜੰਡਿਆਂ ਦੇ ਨਾਲ। ਨਹੀਂ ਸਿੰਘੜਾ ਸਾਹਿਬ, ਸਵਾਲ ਇਹ ਹੈ, ਤੁਹਾਡੇ ਲੀਡਰ ਤਾਂ ਸੈਣੀ ਸਾਹਿਬ ਦੀ ਤਾਰੀਫ ਕਰਦੇ ਪਏ ਆ। ਨਹੀਂ ਦੇਖੋ, ਉਹਨੂੰ ਜਨਰਲਾਈਜ਼ ਨਾ ਕਰੋ, ਉਹਨਾਂ ਨੇ ਸਪਸ਼ਟੀਕਰਨ ਆ ਗਿਆ ਸੀਗਾ, ਉਹਨਾਂ ਦੇ ਪਰਸਨਲ ਵਿਊਜ਼ ਹੈਗੇ ਆ, ਵਿਦ ਇਨ ਪਾਰਟੀ ਵੀ ਵੱਖ ਵੱਖ ਤਰ੍ਹਾਂ ਦੇ ਵਿਚਾਰ, ਇੰਡੀਵਿਜੁਅਲ ਦੇ ਵੱਖ ਵੱਖ ਵਿਚਾਰ ਹੋ ਸਕਦੇ ਆ, ਉਹ ਅਸੀਂ ਇਮੀਡੀਏਟਲੀ ਸਪਸ਼ਟੀਕਰਨ ਦੇ ਦਿੱਤਾ ਸੀਗਾ। ਸਰ, ਨਿੱਜੀ ਵਿਚਾਰ ਦੇ ਵਿੱਚ ਨੈਸ਼ਨਲ ਹੀਰੋ ਨੇ ਸੈਣੀ ਸਾਹਿਬ? ਨਹੀਂ ਦੇਖੋ, ਉਹਨਾਂ ਦੇ ਵਿਚਾਰ ਸੀਗੇ, ਵਾਜਪਾਈ ਸਾਹਿਬ ਦੇ ਵਿਚਾਰ ਸੀਗੇ, ਉਹ ਤੁਹਾਡੇ ਭਾਈ ਰਹੇ ਆ, ਪਹਿਲਾਂ ਪੱਤਰਕਾਰ ਰਹੇ ਆ, ਇੱਥੇ ਚੰਡੀਗੜ੍ਹ ਤੋਂ ਹੀ ਰਹੇ ਆ, ਮੇਰਾ ਮਤਲਬ ਉਹ ਪਾਰਟੀ ਦੀ ਲਾਈਨ ਨਹੀਂ ਹੈਗੀ। ਚਲੋ ਸੰਘੇੜਾ ਸਾਹਿਬ, ਸੰਘੇੜਾ ਸਾਹਿਬ, ਸੰਯੁਕਤ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਲ ਤੁਹਾਡਾ ਗੱਠਜੋੜ ਹੈਗਾ, ਕਰਨਾ ਕੀ, ਪਲਾਨਿੰਗ ਕੀ ਹੈ? ਦੇਖੋ, ਹਾਲ ਦੀ ਘੜੀ ਸਾਡੀ ਜਿਹੜੀ ਪਾਰਟੀ ਦੀ ਲਾਈਨ ਹੈ, ਅਸੀਂ ਕਿਸੇ ਵੀ ਪਾਰਟੀ ਨਾਲ ਗੱਠਜੋੜ ਨਹੀਂ ਕਰ ਰਹੇ। ਸਾਡਾ ਮੰਨਣਾ ਆ ਕਿ ਜਿਹੜਾ ਛੋਟੀਆਂ ਪਾਰਟੀਆਂ ਬਣਾਉਣ ਦੇ ਨਾਲ ਜਿਹੜੀਆਂ ਵੋਟਾਂ ਵੰਡੀਆਂ ਜਾਂਦੀਆਂ ਆ, ਇਹਦੇ ਵਿੱਚ ਦੂਜੀਆਂ ਧਿਰਾਂ ਨੂੰ ਜਿਹੜੀਆਂ ਪੰਜਾਬ ਨੂੰ ਡੋਬਣ ਵਿੱਚ, ਪੰਜਾਬ ਨੂੰ ਆਰਥਿਕ ਤੌਰ ਤੇ ਗੁਲਾਮ ਕਰਨ ਵਿੱਚ ਜਿਹਨਾਂ ਨੇ ਮੇਜਰ ਹਿੱਸਾ ਪਾਇਆ ਹੁਣ ਤੱਕ, ਉਹਨਾਂ ਨੂੰ ਫਾਇਦਾ ਹੁੰਦਾ ਇਹਨਾਂ ਚੀਜ਼ਾਂ ਦਾ। ਸੋ ਅਸੀਂ ਚਾਹੁੰਦੇ ਹਾਂ, ਤੀਜੀ ਧਿਰ ਪਹਿਲਾਂ ਹੀ ਆਮ ਆਦਮੀ ਪਾਰਟੀ ਬਣ ਚੁੱਕੀ ਆ, ਭਾਵੇਂ ਇਸ ਵੇਲੇ ਮੁੱਖ ਵਿਰੋਧੀ ਧਿਰ ਹੈ, ਪਰ ਬਦਲ ਦੇਣ ਲਈ ਪਾਰਟੀ ਬਣ ਚੁੱਕੀ ਆ। ਸਾਡੀ ਤਾਂ ਸਾਰੇ ਜਿਹੜੇ ਪੰਜਾਬ ਦਾ ਭਲਾ ਚਾਹੁਣ ਵਾਲੇ ਆਗੂ ਨੇ,
गैर सियासी ने सियासी ने उन्होंने बेनती है कि साडे नाल मोढे नाल मोढा ला के चलो असी तो कोई भेदभाव ही नहीं है संगड़ा साहब तुसी कहने मोढे नाल मोढा ला के चलो कोई भेदभाव नहीं करदी तुहाडी धिर सर जिहड़े तुहाडी पार्टी तो रुस के गए उन्होंने भी कदे वापस नहीं आवाज मारो कदे कि उन्होंने नहीं आवाज मारनी जिहड़े दूजियां पार्टियां रुसदियां उन्होंने आवाज मारनी सिर्फ नहीं नहीं इदां दी कोई गल नहीं हैगी असी जे कोई कोई भी प्रॉब्लम आउंदी आ उहदा डिस्प्यूट रेजोल्यूशन हर पार्टी दे विच इक सिस्टम हुंदा आ साडा भी सिस्टम डिवाइस कीता होया असी कोशिश करदे आ हर चीज जरूरी नहीं हुंदी कि ओह मीडिया च आवे ਤੇ ਬਾਕੀ ਡਿਪੈਂਡ ਕਰਦਾ ਆ ਦੂਜੀ ਧਿਰ ਤੇ ਵੀ ਡਿਪੈਂਡ ਕਰਦਾ ਹੁੰਦਾ ਨਾ ਜਿਹਨਾਂ ਨੇ ਮਤਲਬ ਉਹਨਾਂ ਦਾ ਕੋਈ ਆਪਣਾ ਏਜੰਡਾ ਤਾਂ ਨਹੀਂ ਹੈ ਉਹਨਾਂ ਨੇ ਆਉਣਾ ਆ ਵਾਪਸ ਜਾਂ ਨਹੀਂ ਆਉਣਾ ਮਿਸਟਰ ਕਲੀਅਰ ਤੁਹਾਡੀ ਧਿਰ ਲਈ ਸੈਟਬੈਕ ਆ ਬਹੁਤ ਵੱਡਾ ਸੇਵਾ ਸਿੰਘ ਸੇਖਵਾ ਦਾ ਉਧਰ ਜਾਣਾ ਚਾਹੇ ਤੁਸੀਂ ਇਹ ਪ੍ਰਚਾਰ ਕਰੀ ਜਾਓ ਕਿ ਉਹ ਲਗਾਤਾਰ 4 ਵਾਰੀਆਂ ਦੇ ਵਿੱਚੋਂ 1 ਵਾਰੀ ਜਿੱਤੇ ਆ ਜਿਮਨੀ ਚੋਣ ਤੇ ਉਹ ਹਾਰੇ ਗਏ ਲਗਾਤਾਰ ਜੋ ਮਰਜ਼ੀ ਤੁਸੀਂ ਪ੍ਰਚਾਰ ਕਰੀ ਜਾਓ ਪਰ ਤੁਹਾਡੀ ਵੋਟ ਬੈਂਕ ਦੇ ਵਿੱਚ ਸੈਟਬੈਕ ਜ਼ਰੂਰ ਲੱਗ ਰਿਹਾ ਬੜਾ ਸਪਸ਼ਟ ਹੈ ਅਗਰ ਡੈਮੋਕ੍ਰੇਸੀ ਦੀ ਗੱਲ ਕਰੋਗੇ ਅਗਰ ਲੋਕਤੰਤਰ ਦੀ ਗੱਲ ਕਰੋਗੇ ਤਾਂ ਪਾਰਟੀ ਦੇ ਵਿੱਚ ਉਹੀ ਬੰਦੇ ਦਾ ਸਥਾਨ ਹੈ ਜਾਂ ਉਹੀ ਬੰਦਾ ਪਾਰਟੀ ਲਈ ਲਾਭਦਾਇਕ ਹੈ ਜਿਹੜਾ ਘੱਟੋ ਘੱਟ ਆਪਣੀ ਸੀਟ ਜਿੱਤ ਕੇ ਆ ਰਿਹਾ ਅਗਰ ਸੇਖਵਾਲ ਸਾਹਿਬ ਪਿਛਲੀ ਇੰਨੀਆਂ 1997 ਤੋਂ ਬਾਅਦ ਕੋਈ ਚੋਣ ਨਹੀਂ ਜਿੱਤੇ ਤਾਂ ਪਾਰਟੀ ਨੂੰ ਉਹਨਾਂ ਦਾ ਕੋਈ ਸੈਟਬੈਕ ਨਹੀਂ ਔਰ ਪਹਿਲੀ ਵਾਰ ਹੋਇਆ ਕਿ ਸੇਖਵਾਲ ਸਾਹਿਬ ਦੇ ਜਾਣ ਤੋਂ ਬਾਅਦ ਉੱਥੇ ਇੱਕ ਯੰਗ ਟੀਮ ਨੇ ਕੰਮ ਕੀਤਾ ਔਰ ਕਾਂਗਰਸ ਦੀ ਸਰਕਾਰ ਦੇ ਵਿੱਚ ਉੱਥੇ ਜਿਹੜੀ ਮਿਊਂਸੀਪਲ ਕਾਉਂਸਲ ਹੈ ਉਹਦੇ ਤੇ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਸੇਖਵਾ ਸਿੰਘ ਦੇ ਜਾਣ ਤੋਂ ਬਾਅਦ ਦਾ ਸੈਟਬੈਕ ਹੈ ਅਕਾਲੀ ਦਲ ਨੂੰ ਕਲੇਰ ਸਾਹਿਬ ਇਸ ਨੂੰ ਇਸ ਨਜ਼ਰੀਏ ਨਾਲ ਵੀ ਸੋਚੋ ਨਾ ਕਿ ਜਿਹੜੇ ਬੇਅਦਬੀ ਦੇ ਮੁੱਦੇ ਤੇ ਤੁਹਾਡੀ ਪਾਰਟੀ ਨਾਲ ਵੱਖ ਹੋਏ ਆ ਉਹ ਤੁਹਾਨੂੰ ਸੈਟਬੈਕ ਨਹੀਂ ਲੱਗਦਾ ਤੁਸੀਂ ਕੱਲਾ ਜਿੱਤ ਹਾਰ ਵਾਲੀ ਕਹਾਣੀ ਦੱਸ ਕੇ ਆਪਦੇ ਆਪ ਨੂੰ ਪਾਸੇ ਕਰ ਰਹੇ ਹੋ ਏਪੀ ਜੀ ਮੇਰਾ ਸਿੱਧਾ ਸਵਾਲ ਹੈ ਸੇਖਵਾ ਸਾਹਿਬ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਜਦੋਂ ਬੇਅਦਬੀ ਦੀ ਘਟਨਾ ਹੋਈ ਹੈ ਉਹ ਤੋਂ ਬਾਅਦ ਤਾਂ ਉਹ ਕੈਬਨਿਟ ਰੈਂਕ ਮੰਨਦੇ ਰਹੇ ਨੇ 2017 ਤੱਕ ਮਾਣਿਆ ਉਹਨਾਂ ਨੇ 2017 ਦੇ ਵਿੱਚ ਚੋਣ ਲੜੀ ਹੈ 2018 ਦੇ ਵਿੱਚ ਛੱਡਣ ਤੋਂ ਪਹਿਲਾਂ ਜਦੋਂ ਛੱਡਦੇ ਨੇ ਤਾਂ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ ਚਾਹੁੰਦੇ ਨੇ ਸੋ ਸਰਦਾਰ ਸੇਵਾ ਸਿੰਘ ਸੇਖਵਾ ਦੀ ਹਮੇਸ਼ਾ ਅਹੁਦਿਆਂ ਦੀ ਲੜਾਈ ਰਹੀ ਹੈ ਉਹਨਾਂ ਦੀ ਕੋਈ ਵਿਚਾਰਾਂ ਦੀ ਲੜਾਈ ਕਦੇ ਵੀ ਨਹੀਂ ਰਹੀ ਉਹ ਅਹੁਦਿਆਂ ਦੇ ਪਿੱਛੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਾ ਆਉਣ ਦੀ ਵਜ੍ਹਾ ਸਿਰਫ ਇੱਕੋ ਇੱਕ ਹੈ ਕਿ ਉਹਨਾਂ ਨੂੰ ਟਿਕਟ ਤੋਂ ਨਾ ਕੀਤੀ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਚੋ ਕਰਨਾਲ ਸਿੰਘ ਪੀਰਮੰਦ ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ ਹਾਂਜੀ ਹਾਂਜੀ ਪੀਰਮੰਦ ਜੀ ਮੈਂ ਹਾਂ ਗੁਰਪ੍ਰੀਤ ਪਹਿਲਾਂ ਬੋਲੋ ਤੁਸੀਂ ਬੋਲੋ ਆ ਰਿਹਾ ਪੀਰਮੰਦ ਜੀ ਬੋਲੋ ਗੁਰਪ੍ਰੀਤ ਮੈਂ ਇਸੇ ਸਵਾਲ ਦੇ ਉੱਤੇ ਕੁਝ ਇੱਕ ਜਵਾਬ ਲੈਣਾ ਚਾਹਾਂਗਾ ਸ਼ਾਇਦ ਲਗਾਤਾਰ ਜਦੋਂ 2018 ਦੀ ਗੱਲ ਕਰੀਏ ਤਾਂ ਲਗਾਤਾਰ ਸੇਵਾ ਸਿੰਘ ਸੇਖਵਾ ਇੱਕੋ ਹੀ ਗੱਲ ਕਹਿੰਦੇ ਰਹੇ ਕਿ ਚਾਹੇ ਮੈਂ ਇਲੈਕਸ਼ਨ ਲੜੀ ਮੈਂ ਕੈਬਨਿਟ ਦਾ ਰੈਂਕ ਵੀ ਹੰਡਾਇਆ ਲੇਕਿਨ ਮੈਂ ਹਰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਬਹਿ ਕੇ ਇਹ ਸਵਾਲ ਚੁੱਕਦਾ ਰਿਹਾ ਸੁਖਬੀਰ ਸਿੰਘ ਬਾਦਲ ਨੂੰ ਵੀ ਸਵਾਲ ਚੁੱਕਦਾ ਰਿਹਾ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਵਾਲ ਚੁੱਕਦਾ ਰਿਹਾ ਤਾਂ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਹਰ ਵਾਰ ਇਹ ਗੱਲ ਕਹੀ ਗਈ ਕਿ ਇਹਦੇ ਨਾਲ ਪਾਰਟੀ ਨੂੰ ਕਿਤੇ ਨਾ ਕਿਤੇ ਕੋਈ ਅਸਰ ਪਊਗਾ ਇਹ ਗੱਲ ਔਨ ਰਿਕਾਰਡ ਨੇ ਪਿਛਲੇ ਪਾਸ ਟਾਈਮ ਦੇ ਵਿੱਚ ਮੀਡੀਆ ਦੇ ਵਿੱਚ ਇਹ ਵੀ ਔਨ ਰਿਕਾਰਡ ਹੈ ਕਿ ਸੇਖਵਾ ਸਾਹਿਬ ਐਸਜੀਪੀ ਦਾ ਪ੍ਰਧਾਨ ਬਣਨਾ ਚਾਹੁੰਦੇ ਸੀ ਇਹ ਵੀ ਔਨ ਰਿਕਾਰਡ ਹੈ ਬਿਲਕੁਲ ਔਨ ਰਿਕਾਰਡ ਹੈ ਜੀ ਬਿਲਕੁਲ ਔਨ ਰਿਕਾਰਡ ਹੈ ਐਸਜੀਪੀਸੀ ਦੇ ਪ੍ਰਧਾਨ ਇੱਥੋਂ ਤੱਕ ਇਹ ਹੈ ਕਿ ਇੱਥੋਂ ਤੱਕ ਤਿਆਰੀਆਂ ਹੋ ਚੁੱਕੀਆਂ ਸੀ ਇਹ ਕਹਿ ਸਕਦੇ ਹੋ ਕਿ ਢੋਲ ਲੈ ਕੇ ਬਾਹਰ ਖੜੇ ਸੀ ਚਲੋ ਲੇਕਿਨ ਲਾਸਟ ਮੂਮੈਂਟ ਦੇ ਉਹਨਾਂ ਨੂੰ ਖਾਲੀ ਹੱਥ ਜਾਣਾ ਪਿਆ ਕਲੇਰ ਸਾਹਿਬ ਤੁਸੀਂ ਉਹਨਾਂ ਨਾਲ ਵਾਅਦਾ ਕਰਕੇ ਮੁੱਕਰ ਗਏ ਸੀਗੇ ਨਹੀਂ ਕੇਪੀ ਜੀ ਵਾਅਦਾ ਕਰਕੇ ਮੁੱਕਰਨ ਵਾਲੀ ਗੱਲ ਨਹੀਂ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬਿਲਕੁਲ ਸਪਸ਼ਟ ਆ ਸੀ ਬਹੁਤ ਸਤਿਕਾਰ ਦਿੱਤਾ ਪਰ ਜਦੋਂ ਇਹ ਲੀਡਰਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ ਹੁਣ ਵੀ ਸਾਡੇ ਦਰਵਾਜ਼ੇ ਇਸ ਗੱਲ ਕਰਕੇ ਖੁੱਲ੍ਹੇ ਆ ਕਿ ਅਕਾਲੀ ਦਲ ਦੇ ਵਿੱਚ ਆਉਣ ਪਰ ਅਗਰ ਇਹ ਅੱਜ ਵੀ ਸਾਡੇ ਨਾਲ ਕਿਸੇ ਗੱਲ ਤੇ ਤੋਲ ਭਾਓ ਕਰਨਾ ਚਾਹੁਣਗੇ ਜਾਂ ਕੋਈ ਐਸੀ ਗੱਲ ਕੇ ਸਾਡੇ ਨਾਲ ਕੋਈ ਸਮਝੌਤਾ ਕਰ ਲਓ ਸੀਟ ਦੇ ਦਿਓ ਉਹਦੀ ਸ਼੍ਰੋਮਣੀ ਅਕਾਲੀ ਦਲ ਦੀ ਕੋਰੀ ਨਾ ਹੈ ਜਿਹੜਾ ਕੰਮ ਕਰੂਗਾ ਉਹੀ ਲੜੂਗਾ ਉਹੀ ਅੱਗੇ ਆਊਗਾ ਨਹੀਂ ਕਲੇਰ ਸਾਹਿਬ ਉਹ ਪੀਐਸਸੀ ਦੇ ਵਿੱਚ ਲਗਾਤਾਰ ਮੰਗ ਕਰਦੇ ਰਹੇ ਆ ਕੋਰ ਕਮੇਟੀ ਵਿੱਚ ਮੰਗ ਕਰਦੇ ਰਹੇ ਆ ਬੇਅਦਬੀ ਦੇ ਮੁੱਦੇ ਤੇ ਗੁਰਪ੍ਰੀਤ ਚਾਵਲਾ ਕਹਿ ਰਹੇ ਆ ਤੁਸੀਂ ਉਦੋਂ ਉਹਨਾਂ ਦੀ ਗੱਲ ਨਹੀਂ ਸੁਣੀ ਉਹ ਕੀ ਕਰਦੇ ਹੁਣ ਮੈਂ ਚਾਵਲਾ ਸਾਹਿਬ ਦੀ ਨਾ ਤਾਂ ਇਨਫੋਰਮੇਸ਼ਨ ਨੂੰ ਕੰਟਰਡਿਕਟ ਕਰੂੰਗਾ ਨਾ ਉਹਨਾਂ ਨੂੰ ਕਰੂੰਗਾ ਪਰ ਸਰਦਾਰ ਸੇਵਾ ਸਿੰਘ ਸੇਖਵਾ ਉਹ ਬੰਦੇ ਸੀ ਜਿਹੜੇ ਲਗਾਤਾਰ 2018 ਤੱਕ ਉਸੇ ਮੁੱਦੇ ਤੇ ਅਕਾਲੀ ਦਲ ਨੂੰ ਡਿਫੈਂਡ ਕਰਦੇ ਰਹੇ ਨੇ ਪਬਲਿਕ ਚੈਨਲਸ ਦੇ ਉੱਤੇ ਕਰਦੇ ਰਹੇ ਨੇ ਔਨ ਰਿਕਾਰਡ ਆ ਸਾਰੀਆਂ ਗੱਲਾਂ ਠੀਕ ਹੈ ਕਰਨਾਲ ਸਿੰਘ ਪੀਰਮ ਤੁਹਾਡੇ ਤਾਂ ਬੜੇ ਨੇੜੇ ਰਹੇ ਆ ਸੇਖਵਾ ਸਾਹਿਬ ਬੇਅਦਬੀ ਦੇ ਮੁੱਦੇ ਤੇ ਸੇਖਵਾ ਸਾਹਿਬ ਕੀ ਕਹਿੰਦੇ ਸੀਗੇ ਮੈਂ 2018 ਤੋਂ ਪਹਿਲਾਂ ਦੀ ਗੱਲ ਕਰਦਾ 2017 ਦੀ ਗੱਲ ਕਰਦਾ ਦੇਖੋ ਜੀ ਇਹ ਸਵਾਲ ਉਹਨਾਂ ਦੇ ਕਦੇ ਵੀ ਪਿੱਛਾ ਨਹੀਂ ਛੱਡ ਸਕਦੇ ਕਿ ਇਹ ਸਵਾਲ ਮੀਡੀਆ ਤੁਸੀਂ ਵੀ ਕਰਦੇ ਰਹੇ ਹੋ ਗਾਂ ਵੀ ਹੁੰਦੇ ਰਹਿਣਗੇ ਕਿ ਬੇਅਦਬੀ ਦੇ ਮਾਮਲੇ ਦੇ ਉੱਪਰ ਜਿਹੜਾ ਉਹਨਾਂ ਦਾ ਇੱਕ ਸਟੈਂਡ ਸੀ ਉਹ ਤਾਂ ਹੀ ਕਲੀਅਰ ਹੋ ਸਕਦਾ ਸੀ ਜੇ ਅੱਜ ਤੱਕ ਉਹ ਡਟੇ ਰਹਿੰਦੇ ਦੇਖੋ ਉਹਨਾਂ ਦੀ ਇੱਕ ਸਟੇਟਮੈਂਟ ਹੈ ਜਦੋਂ ਰਾਮੂ ਵਾਲੀਆ ਸਾਹਿਬ ਪਾਰਟੀ ਛੱਡ ਕੇ ਗਏ ਸੀ ਉਹ ਕਹਿੰਦੇ ਜੀ ਜਦੋਂ ਕੋਈ ਔਖੇ ਟਾਈਮ ਪਾਰਟੀ ਨੂੰ ਛੱਡਦਾ ਧੱਕਾ ਲਾਉਂਦਾ ਤਾਂ ਉਹਦੇ ਵਰਗਾ ਮਾੜਾ ਬੰਦਾ ਕੋਈ ਨਹੀਂ ਹੋ ਸਕਦਾ ਇਹ ਸੇਖਵਾ ਸਾਹਿਬ ਦਾ ਰਿਕਾਰਡ ਕੀਤਾ ਹੋਇਆ ਬਿਆਨ ਜਿਹੜਾ ਹੈ ਉਹ ਅੱਜ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਭੇਜਿਆ ਜਾ ਰਿਹਾ ਲੋਕਾਂ ਵੱਲੋਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਦੇਖੋ
ਸਾਡੇ ਵਰਗੇ ਲੋਕ ਜਿਹੜੇ ਆ ਜਿਨ੍ਹਾਂ ਨੇ ਇੱਕ ਵਾਰ ਵੀ ਇਹ ਰਾਜਨੀਤਿਕ ਤੌਰ ਦੇ ਉੱਤੇ ਪਲੇਟਫਾਰਮ ਦੇ ਉੱਤੇ ਕੋਈ ਇਹੋ ਜਿਹੇ ਅਹੁਦੇ ਨਹੀਂ ਲਏ ਜਿਹੜੇ ਅਹੁਦੇ ਪਾਰਟੀਆਂ ਵੱਲੋਂ ਇਹਨਾਂ ਨੂੰ ਮਿਲੇ, ਕੌਮ ਨੇ ਦਿੱਤੇ, ਸਮਾਜ ਨੇ ਦਿੱਤੇ, ਪੰਜਾਬੀਆਂ ਨੇ ਦਿੱਤੇ, ਸਾਨੂੰ ਉਸ ਦੀ ਕਦਰ ਕਰਨੀ ਚਾਹੀਦੀ ਹੈ। ਦੂਸਰੀ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਫਿਰ ਗੱਲ ਸੰਘੇੜਾ ਸਾਹਿਬ ਬੈਠੇ ਨੇ ਇਹਨਾਂ ਨੂੰ ਦੁਹਰਾਉਣਾ ਚਾਹੁੰਦਾ ਕਿ ਦੇਖੋ ਜਿਹੜੀ ਹਵਾ 2017 ਦੇ ਵਿੱਚ ਸੀ ਉਹ 2022 ਦੇ ਵਿੱਚ ਕਿਤੇ ਨਹੀਂ। ਅੱਜ ਜਿੰਨੀ ਦੇਰ ਤੱਕ ਤੁਸੀਂ ਇਸ ਗੱਲ ਦਾ ਅਨੈਲਿਸਿਸ ਨਹੀਂ ਕਰਦੇ ਤਾਂ ਇਹ ਬਹੁਤ ਔਖਾ ਹੈ ਕਿ ਜਿਹੜੇ ਤੁਹਾਡੇ 20-22 MLA ਬਣੇ ਆ ਉਹ ਵੀ ਆਉਣ ਵਾਲੇ ਸਮੇਂ 'ਚ ਆ ਸਕਣ ਕਿ ਨਾ ਆ ਸਕਣ। ਸੋ ਤੁਹਾਨੂੰ ਆਤਮ ਮੰਥਨ ਕਰਨ ਦੀ ਲੋੜ ਹੈ। ਪੰਜਾਬ ਜਿਹੜਾ ਉਹ ਬਦਲ ਚਾਹੁੰਦਾ ਪਰ ਉਹ ਬਦਲ ਦੇਣਾ ਕਿੰਨੇ ਆ ਇਹ ਠੀਕ ਹੈ ਗੱਲ। ਪੀਰਮ ਸਾਹਿਬ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਰ ਵਾਰ ਕਹਿੰਦੇ ਨੂੰ ਮੰਥਨ ਕਰਨ ਦੀ ਜ਼ਰੂਰਤ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਮੰਥਨ ਕਰਨ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਸ਼੍ਰੋਮਣੀ ਅਕਾਲੀ ਦਲ ਨਾਲ ਤਾਂ ਸਾਡਾ ਨਾਤਾ ਟੁੱਟ ਚੁੱਕਾ ਹੈ। ਦੇਖੋ ਅਸੀਂ ਉਹਨਾਂ ਨੂੰ ਪਹਿਲਾਂ ਕਹਿੰਦੇ ਰਹੇ ਕੋਰ ਕਮੇਟੀ ਮੀਟਿੰਗਾਂ 'ਚ ਹਰ ਜਗ੍ਹਾ ਤੇ, ਜਦੋਂ ਹੁਣ ਰੋਜ਼ ਉਹ ਇੱਕੋ ਗੱਲ ਕਰਨ ਦਾ ਕੀ ਮਤਲਬ ਰਹਿ ਜਾਂਦਾ। ਹੁਣ ਤਾਂ ਜਿਹੜੀ ਧਿਰ ਬਣਨੀ ਹੈ ਜਿਹਨੇ ਇਹਨਾਂ ਦੇ ਨਾਲ ਲੜਾਈ ਲੜਨੀ ਹੈ ਸਿਆਸੀ ਤੌਰ ਤੇ ਉਹ ਇਹ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਸੰਯੁਕਤ ਕਿਸਾਨ ਮੋਰਚਾ ਔਰ ਜਿੰਨੇ ਹੋਰ ਲੋਕ ਨੇ, ਚਾਹੇ ਉਹ ਇਲੈਕਸ਼ਨ ਲੜਦੇ ਨੇ ਜਾਂ ਪਿੱਛੋਂ ਸਪੋਰਟ ਕਰਦੇ ਨੇ ਜਾਂ ਉਹ ਕੀ ਤਬਦੀਲੀ ਲਿਆਉਂਦੇ ਨੇ, ਉਹਨਾਂ ਸਾਰਿਆਂ ਦੀ ਇੱਕ ਜੁਟਤਾ ਬੜੀ ਲੋੜ ਹੈ। ਪੀਰ ਮੁਹੰਮਦ ਸਾਹਿਬ ਉਹ ਕਹਿ ਰਹੇ ਅਸੀਂ ਕਿਸੇ ਨਾਲ ਗੱਠਜੋੜ ਨਹੀਂ ਕਰਨਾ ਗਾ, ਆਮ ਆਦਮੀ ਪਾਰਟੀ ਨੇ ਸਾਫ ਕਹਿਤਾ। ਦੇਖੋ ਕੋਈ ਗੱਲ ਨੀ, ਫਿਰ ਕੀ ਉਹ ਕਹਿੰਦੇ ਨਾ ਪੰਜਾਬੀਆਂ ਦੇ ਵਿੱਚ ਇੱਕ ਖਾਂ ਹੈਗਾ, ਅਸੀਂ ਵੀ 117 ਦੇ ਇਲੈਕਸ਼ਨ ਲੜਨਾ, ਇਹ ਤਾਂ ਅਸੀਂ ਡਿਕਲੇਅਰ ਕਰ ਚੁੱਕੇ ਹਾਂ। ਦੇਖੋ ਇਹ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਹੱਕ ਹੈ, ਉਹ ਤਾਂ ਦੇਖੋ ਇਲੈਕਸ਼ਨ ਲੜਿਆ ਜਾਵੇਗਾ। ਫਿਰ ਦਿੱਲੀ ਦੇ ਵਿੱਚ ਕੀ ਹੋਇਆ, ਦਿੱਲੀ ਦੇ ਵਿੱਚ ਸਾਨੂੰ 60,000 ਦੇ ਕਰੀਬ ਵੋਟ ਪਈ ਹੈ, ਲੇਕਿਨ ਜਿਹੜੇ ਸਾਡੇ ਸਾਥੀ ਨਹੀਂ ਨਾਲ ਰਲੇ, ਅੱਜ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ, ਫਿਰ ਸਾਡੇ ਤਾਂ 19 ਦੇ ਕਰੀਬ ਉੱਥੇ ਮੈਂਬਰ ਬਣ ਗਏ, ਲੇਕਿਨ ਇਹ ਜਿਹੜਾ ਮਸਲਾ ਹੈ ਇਹ ਥੋੜੀਆਂ ਥੋੜੀਆਂ ਵੋਟਾਂ ਦੇ ਉੱਤੋਂ ਹੀ ਸਾਰੀ ਗੱਲ ਚਲੀ ਜਾਂਦੀ, ਦੂਰ ਹੋ ਜਾਂਦੀ। ਪੀਰਮ ਸਾਹਿਬ ਸੇਖਵਾਂ ਪਰਿਵਾਰ ਦੀ ਵੀ ਜ਼ਮਾਨਤ ਜ਼ਬਤ ਕਰਵਾਓਗੇ ਹੁਣ ਤੁਸੀਂ? ਨਹੀਂ, ਸਾਨੂੰ ਦੇਖੋ ਅਸੀਂ ਕੋਈ ਇਸ ਗੱਲ ਦਾ ਨਹੀਂ ਕਹਿੰਦੇ। ਸੇਖਵਾਂ ਸਾਹਿਬ ਨੂੰ ਤਾਂ ਅਸੀਂ ਅਪੀਲ ਕੀਤੀ ਸੀ ਕਿ ਤੁਸੀਂ, ਤੁਹਾਡੇ ਪਿਤਾ ਜੀ, ਤੁਸੀਂ ਔਰ ਤੁਸੀਂ ਇੱਕ ਉਹ ਅਕਾਲੀ ਹੋ ਜਿਹਨਾਂ ਤੋਂ ਲੋਕਾਂ ਨੇ ਸਿੱਖਿਆ ਲੈਣੀ ਹੈ ਤੇ ਤੁਸੀਂ ਅੱਜ ਆਪ ਹੀ ਕਿਰਾਏ ਪੈ ਗਏ ਹੋ ਤਾਂ ਫਿਰ ਕੀ ਹੋ ਸਕਦਾ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ ਤੇ ਇਸ ਆਖਰੀ ਵਿੱਚ ਹਿੱਸੇ ਵਿੱਚ ਸਵਾਲ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਕਿਹੜਾ ਏਜੰਡਾ ਪੰਜਾਬ ਲਈ ਤਿਆਰ ਕਰਦੀ ਪਈ ਹੈ। ਇਹ ਸਵਾਲ ਪਹਿਲਾਂ ਵੀ ਹੋ ਚੁੱਕਿਆ, ਇਹ ਸਵਾਲ ਦੁਬਾਰਾ ਵੀ ਹੋਣਾ ਚਾਹੀਦਾ ਕਿਉਂਕਿ ਜਦੋਂ ਉਹ ਇਸ ਤੋਂ ਪਹਿਲਾਂ ਆਉਂਦੇ ਆ ਉਦੋਂ ਸਿੱਖ ਚਿਹਰੇ ਦੀ ਗੱਲ ਕਰਦੇ ਆ, ਹੁਣ ਜਦੋਂ ਆਉਂਦੇ ਆ ਤਾਂ ਹੁਣ ਇਹ ਗੱਲ ਕਰਦੇ ਆ ਮਾਰਗ ਦਰਸ਼ਕ, ਅਤੇ ਇਹ ਸਾਰੇ ਸਵਾਲ ਆ ਉਹ ਦੱਸਦੇ ਪਏ ਆ ਆਮ ਆਦਮੀ ਪਾਰਟੀ ਕਿਹੜੇ ਏਜੰਡੇ 'ਤੇ ਜਾ ਰਹੀ ਹੈ। ਵਾਪਸ ਆ ਰਿਹਾ 2022 ਦੇ ਸਿਆਸੀ ਦੰਗਲ ਲਈ ਪੰਜਾਬ 'ਚ ਆਪ ਦਾ ਸੇਵਾ ਤੋਂ ਰਾਜ ਤਖ਼ਤ ਰਾਖੀ ਹੈ। ਅਰਸ਼ੀ ਸਿੰਘ ਕਲੇਰ, ਤੁਹਾਨੂੰ ਵੀ ਇਉਂ ਲੱਗਦਾ ਕਿ ਆਮ ਆਦਮੀ ਪਾਰਟੀ ਤੁਹਾਡੇ ਵਾਲਾ ਏਜੰਡਾ ਜਿਹੜਾ ਉਸਨੂੰ ਹਥਿਆਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ, ਪੰਥਕ ਏਜੰਡੇ 'ਤੇ ਕੰਮ ਕਰਦੀ ਪਈ ਹੈ ਕਲੇਰ ਸਾਹਿਬ? KP ਜੀ, ਏਜੰਡੇ ਕਦੇ ਵੀ ਹਥਿਆਏ ਨਹੀਂ ਜਾਂਦੇ ਹੁੰਦੇ, ਲੋਕਾਂ ਦਾ ਕੰਮ ਕਰਨੇ ਪੈਂਦੇ ਨੇ, ਤੁਹਾਡੀ ਪਾਰਟੀ ਦੀ ਆਪਣੀ ਲਾਈਨ ਹੁੰਦੀ ਹੈ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਪੰਜਾਬ ਦੀ ਡਿਵੈਲਪਮੈਂਟ ਹੈ, ਸਰਬਪੱਖੀ ਵਿਕਾਸ ਹੈ ਤੇ ਅਮਨ ਤੇ ਭਾਈਚਾਰਕ ਸਾਂਝ ਹੈ। ਸੋ ਅਸੀਂ ਆਪਦਾ ਕੰਮ ਕਰਦੇ ਜਾ ਰਹੇ ਹਾਂ ਨਿਰੰਤਰ, ਔਰ ਅਸੀਂ ਆਪਣੇ ਕੀਤੇ ਹੋਏ ਵਿਕਾਸ ਨੂੰ, ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਹੀ 2022 ਦੇ ਵਿੱਚ ਲੋਕਾਂ ਦੇ ਵਿੱਚ ਦੁਬਾਰਾ ਜਾਵਾਂਗੇ। ਬੇਅਦਬੀ ਦੇ ਮੁੱਦੇ ਤੇ ਕੀ ਬੋਲੋਗੇ ਤੁਸੀਂ? KP ਜੀ, ਬੇਅਦਬੀ ਦੇ ਮੁੱਦੇ ਤੇ ਪੰਜਾਬ ਸਮਝ ਚੁੱਕਿਆ ਕਿ ਲੋਕਾਂ ਨੇ ਸਿਰਫ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਰੱਜ ਕੇ ਸਿਆਸਤ ਕੀਤੀ ਹੈ। ਜਿੱਥੇ ਜੋ ਇਨਵੈਸਟੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ ਸੀ ਉੱਥੇ ਹੀ ਖੜੀ ਆ, ਔਰ ਉਹਨੂੰ ਆ ਕੇ 2022 ਦੇ ਵਿੱਚ ਮੁਕੰਮਲ ਕਰਾਂਗੇ। ਅੱਛਾ, ਜਗਤਾਰ ਸੰਘੇੜਾ, ਕਿੰਨੇ ਖੁਸ਼ ਨੇ ਵੀ ਇਨਵੈਸਟੀਗੇਸ਼ਨ ਉੱਥੇ ਹੀ ਖੜੀ ਆ, ਕਿਉਂਕਿ ਆਪ ਤਾਂ ਕੁਛ ਕੀਤਾ ਨੀ, ਜਸਟਿਸ ਜੋਰਾ ਸਿੰਘ ਦੀ ਰਿਪੋਰਟ ਵੀ ਨੀ ਖੋਲੀ, ਹੁਣ ਕਹਿ ਰਿਹਾ ਕਿ ਜਿੱਥੇ ਖੜੀ ਆ ਉੱਥੇ ਹੀ ਖੜੀ ਆ, ਬੜਾ ਚੰਗਾ ਹੋਇਆ, ਇਹਦਾ ਮਤਲਬ ਇਹੀ ਹੈ ਨਾ। ਜੋਰਾ ਸਿੰਘ ਅੱਜ ਦੀ ਡੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਨੇ, ਮੈਂ ਤਾਂ ਕਹੂੰਗਾ ਕਿ ਉਹ ਕਿੰਨੀ ਕੁ ਲੜਾਈ ਲੜ ਰਹੇ ਨੇ ਆਪਣੀ ਰਿਪੋਰਟ ਲਈ। ਇਹ ਵੀ ਆਮ ਆਦਮੀ ਪਾਰਟੀ ਦੱਸਦੇ, ਤੁਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਸ਼ਾਮਲ ਕਰਾਇਆ, ਕੁੰਵਰ ਵਿਜੇ ਪ੍ਰਤਾਪ ਕਿੰਨੀ ਕੁ ਲੜਾਈ ਲੜ ਰਹੇ ਆ ਆਪਣੀ ਜਿਹੜੀ ਲੜ ਰਹੇ ਆ ਆਪਣੇ ਲੈਵਲ ਤੇ ਉਹਨਾਂ ਨੇ ਕਿਤੇ ਨਾ ਕਿਤੇ ਲੈਵਲ। ਠੀਕ ਹੈ ਕਲੇਰ ਸਰ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਕਲੇਰ ਸਰ ਤੁਹਾਡਾ ਆਰਗੂਮੈਂਟ ਆ ਚੁੱਕਿਆ। ਕਲੇਰ ਸਰ ਪਲੀਜ਼, ਸਿਰਫ ਤੁਸੀਂ ਜਿਹੜੇ ਡਾਕਟਰ ਕਲੇਰ ਸਰ ਪਲੀਜ਼ ਇਸ ਗੱਲ ਦਾ ਵਿਰੋਧ ਕਰ ਰਹੇ ਹੋ, ਕਾਰਨ ਇਸ ਕਰਕੇ ਰਹੇ ਹੋ ਠੀਕ, ਕਿਉਂਕਿ ਉਹਨਾਂ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਨਿੱਜੀ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਵਿਰੋਧ ਹੀ ਇਸ ਕਰਕੇ ਕਰ ਰਿਹਾ ਕਿਉਂਕਿ ਬੇਦੋਸ਼ੀ ਆਪਣੇ ਜਿਹੜੇ ਦੋਸ਼ੀ ਨੇ ਬੇਅਦਬੀ ਦੇ ਘਟਨਾਵਾਂ ਦੇ ਜਾਂ ਮੁੰਡਿਆਂ ਦੇ ਕਤਲ ਦੇ, ਸ਼੍ਰੇਆਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਦੋ ਸਰਕਾਰ ਕਰਨ ਦੀ ਕੋਸ਼ਿਸ਼ ਕਰ ਰਿਹਾ,
दोनों धिरां इत्थे बैठियां तुहाडा वी एजेंडा इही है कि पंथक वोट बैंक ते ही गल करनी है, इस तों अलावा कोई गल नहीं करनी? करनैल सपीर अहमद नहीं, देखो जी पंथक वोट बैंक की तो गल हैगी है, क्योंकि पंजाब बहु गिनती है और साड़ी पंथ साड़े लिए सब तो प्यारा है, और पंथ दे विच कल्ला सिख कौम ही नहीं आउंदी, जिन्हें भी दूसरे धर्म है अहीं उन्हां दा भी उन्ना ही सत्कार करते हैं। दूसरी गल है पंजाब, पंजाब दे अंदर एक तब्दीली दे युग की लोड़ हैगी है और उसके लिए एक जदोजहद जारी है। देखो असी अज जिन्नियां मर्जी एक दूसरे नूं गालां कढ लईए, ਇਹ ਗੱਲ ਮੰਨਣੀ ਪਵੇਗੀ। ਸਰਦਾਰ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਮੇਰੀ ਸਰਕਾਰ ਆਵੇਗੀ ਤਾਂ ਮੈਂ ਉਦੋਂ ਤਬਦੀਲੀ ਲੈ ਕੇ ਆਵਾਂਗਾ। ਇਹਦਾ ਮਤਲਬ ਇਹ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਅਕਾਲੀ ਜਿਹੜੀ ਕਾਂਗਰਸ ਸਰਕਾਰ ਹੈ ਉਹ ਉਹਨਾਂ ਦੀ ਸਰਕਾਰ ਨਹੀਂ ਹੈਗੀ। ਇਸੇ ਤਰ੍ਹਾਂ ਅਕਾਲੀ ਦਲ ਕਹਿ ਰਿਹਾ ਹੈ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਅਸੀਂ ਆਹ ਤਬਦੀਲੀਆਂ ਲੈ ਕੇ ਆਵਾਂਗੇ, ਲੇਕਿਨ ਜਿਹੜੇ ਮਸਲੇ ਆ ਜਿਉਂ ਦੇ ਤਿਉਂ ਖੜੇ ਨੇ ਉਹਨਾਂ ਲਈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸੁਹਿਰਦਤਾ ਦੇ ਨਾਲ ਜਿਹੜਾ ਇੱਕ ਮਾਹੌਲ ਬਣਾਉਣ ਲਈ लगातार जदोजहद कर रहा ब्रह्मपुरा साहब ढींडसा साहब ते साडी समुची लीडरशिप उहनू असीं निरंतर जारी रखांगे। पीर अहमद साहब किते इह ना होवे कि ढींडसा साहब जां ब्रह्मपुरा साहब दे विचों कोई ना कोई छड जावे तुहानू ते फिर तुसीं करोगे? देखो इह तां फिर इस तरह हुंदा है कि इस वेले धरती ते असमान जिहड़ा आपां उहनां दे उपर ही खड़े हां, उपर असमान है थले धरती है। जिहड़ा इह इस तरह दे फैसले जिहड़े आ उह जिन्हां ने भी कीते हुण तक ਉਹਨਾਂ ਨੂੰ ਲਾਹੇਵੰਦ ਨਹੀਂ ਹੋਏ, ਉਹਨਾਂ ਦਾ ਇੱਕ ਜੀਵਨ ਦੇ ਉੱਤੇ ਸਗੋਂ ਦਾਗ ਲੱਗਦਾ। ਲੇਕਿਨ ਬ੍ਰਹਮਪੁਰਾ ਸਾਹਿਬ ਢੀਂਡਸਾ ਸਾਹਿਬ ਬੜੇ ਇੱਕ ਆਪਣੇ ਉਹ ਸਿਆਸਤਦਾਨ ਨੇ ਜਿਨ੍ਹਾਂ ਦਾ ਇੱਕ ਏਡਾ ਵੱਡਾ ਥਾਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਲੇਕਿਨ ਜਦੋਂ ਸਿਧਾਂਤਹੀਨ ਗੱਲਾਂ ਹੋਈਆਂ ਤੇ ਉਹ ਉੱਥੋਂ ਉਹਨਾਂ ਨੇ ਕਿਨਾਰਾ ਕਰ ਲਿਆ। ਉਹਨਾਂ ਨੂੰ ਕੋਈ ਉੱਥੇ ਟਿਕਟ ਦੀ ਜਾਂ ਕਿਸੇ ਅਹੁਦੇ ਦੀ ਭੁੱਖ ਨਹੀਂ ਸੀ ਜਿਹੜੀ ਉੱਥੇ ਨਹੀਂ ਸੀ ਪੂਰੀ ਹੋ ਸਕਦੀ, ਲੇਕਿਨ ਉਹਨਾਂ ਨੇ ਫੈਸਲਾ ਲਿਆ ਹੈ, ਇਸੇ ਕਰਕੇ ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ। ਠੀਕ ਹੈ ਗੁਰਪ੍ਰੀਤ ਚਾਵਲਾ, ਮੈਂ ਤੁਹਾਡੇ ਨਾਲ ਇਸ ਡਿਬੇਟ ਨੂੰ ਕੰਕਲੂਡ ਕਰਨਾ ਚਾਹੂੰਗਾ। ਅਰਵਿੰਦ ਕੇਜਰੀਵਾਲ ਜਿਹੜਾ ਏਜੰਡਾ ਪੰਜਾਬ ਦੇ ਵਿੱਚ ਲੈ ਕੇ ਵਾਰ ਵਾਰ ਆ ਰਹੇ ਆ ਉਹ ਓਪਨ ਹੋ ਚੁੱਕੀ ਆ, ਦਿਖਦਾ ਪਿਆ, ਤੁਸੀਂ ਵੀ ਇਸ ਦੀ ਗੱਲ ਕਰ ਚੁੱਕੇ ਹੋ। ਮੇਰਾ ਸਵਾਲ ਹੈ ਗੁਰਪ੍ਰੀਤ ਚਾਵਲਾ, ਅਰਵਿੰਦ ਕੇਜਰੀਵਾਲ ਦੇ ਇਸੇ ਏਜੰਡੇ ਕਰਕੇ ਅਰਵਿੰਦ ਕੇਜਰੀਵਾਲ ਦਾ ਉੱਥੇ ਵਿਰੋਧ ਵੀ ਕੀਤਾ ਗਿਆ ਜਿਹਦੇ ਬਾਰੇ ਜ਼ਿਆਦਾ ਚਰਚਾ ਨਹੀਂ ਕੀਤੀ ਜਾ ਰਹੀ? ਮੈਂ ਆ ਰਿਹਾ ਜਗਤਾਰ ਸਿੰਘ, ਜਿਹੜਾ ਇੱਕ ਮਿੰਟ ਗੁਰਪ੍ਰੀਤ ਚਾਵਲਾ ਟੇਕ ਲੈ ਲਵਾਂ। ਬਿਲਕੁਲ ਇਹ ਚੀਜ਼ ਸਾਹਮਣੇ ਆਈ ਹੈ, ਮੈਂ ਵੀਡੀਓਜ਼ ਵੀ ਉਹਦੀਆਂ ਆਪਾਂ ਆਪਣੇ ਚੈਨਲ ਤੇ ਵੀ ਔਨ ਏਅਰ ਕੀਤੀਆਂ। ਜਿਹੜਾ ਵਿਰੋਧ ਹੋਇਆ ਉਹ ਚੀਜ਼ ਬਹੁਤ ਹੀ ਹਾਈਲਾਈਟ ਨਹੀਂ ਹੋਈ, ਕਿਉਂਕਿ ਉਹ ਕੁਛ ਦੂਰੀ ਤੇ ਸੇਖਵਾਂ ਸੇਵਾ ਸਿੰਘ ਸੇਖਵਾਂ ਦੇ ਘਰ ਤੋਂ ਕੁਛ ਦੂਰੀ ਸੀ, ਕਿਉਂਕਿ ਪੁਲਿਸ ਦੀਆਂ ਸਿਕਿਉਰਿਟੀ ਦੇ ਰੀਜ਼ਨਸ ਕਰਕੇ ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ। ਲੇਕਿਨ ਵਿਰੋਧ ਦਾ ਸਾਹਮਣਾ ਵੀ ਕਰਨਾ ਪਵੇਗਾ, ਜਿੰਨਾ ਮਰਜ਼ੀ ਇਹ ਫੜ ਲੈਣ, ਜਿੰਨਾ ਮਰਜ਼ੀ ਇਹ ਏਜੰਡੇਜ਼ ਨੂੰ ਲੈ ਲੈਣ। ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ, ਬੇਸਿਕਲੀ ਅੱਜ ਜਿਹੜਾ ਪੰਜਾਬ ਦਾ ਪਿੰਡਾਂ ਦਾ ਮਾਹੌਲ ਹੈ, ਪੰਜਾਬ ਦੇ ਸ਼ਹਿਰਾਂ ਦਾ ਮਾਹੌਲ ਹੈ, ਉਹ ਡਾਇਰੈਕਟਲੀ ਇੱਕ ਅਨੋਇਡ ਹੋ ਚੁੱਕੇ ਨੇ, ਚਾਹੇ ਕੋਈ ਵੀ ਲੀਡਰ ਹੈ, ਚਾਹੇ ਕੋਈ ਵੀ ਕਿਸੇ ਪਾਰਟੀ ਤੋਂ। ਤੀਜੀ ਧਿਰ ਮੰਨ ਰਹੇ ਨੇ, ਆਮ ਆਦਮੀ ਪਾਰਟੀ ਦੇ ਨੇਤਾ ਮੇਰੇ ਨਾਲ ਇੱਥੇ ਬੈਠੇ ਖੁਦ ਨੂੰ, ਲੇਕਿਨ ਅੱਜ ਤੀਜੀ ਧਿਰ ਕੌਣ ਹੈ ਹਜੇ ਵੀ ਲੋਕਾਂ ਦੇ ਵਿੱਚ ਉਹਨਾਂ ਨੂੰ ਆਪਣਾ ਆਪ ਕਲੀਅਰ ਕਰਨਾ ਪੈਣਾ ਸਟੈਂਡ, ਕਿਉਂਕਿ ਉਹ ਇੱਕ ਓਪੋਜੀਸ਼ਨ ਦੇ ਤੌਰ ਤੇ, ਜੇ ਇੱਕ ਓਪੋਜੀਸ਼ਨ ਦੇ ਤੌਰ ਤੇ ਕਿੰਨਾ ਰੋਲ ਪਲੇ ਕੀਤਾ ਹੈ ਇਹਨਾਂ ਨੂੰ ਵੀ ਪਤਾ ਤੇ ਲੋਕਾਂ ਨੂੰ ਵੀ। ਗੁਰਪ੍ਰੀਤ ਚਾਵਲਾ ਕਿਹੜੇ ਮਾਮਲਿਆਂ ਤੇ ਵਿਰੋਧ ਹੋਇਆ? ਇੱਕ ਕਿਸਾਨੀ ਏਜੰਡੇ ਨੂੰ ਲੈ ਕੇ, ਇੱਕ ਜਿਹੜਾ ਈਸਾਈ ਭਾਈਚਾਰੇ ਨੇ ਵਿਰੋਧ ਕੀਤਾ? ਈਸਾਈ ਭਾਈਚਾਰੇ ਵੱਲੋਂ ਵਿਰੋਧ ਕੀਤਾ ਗਿਆ, ਕੁਝ ਕਿਸਾਨਾਂ ਦੀ ਉਹਨਾਂ ਦੇ ਨਾਲ ਹੀ ਲੋਕ ਸੀ ਜਿਹੜੇ ਲੋਕਲ ਲੋਕ ਨੇ, ਉਹ ਇਹ ਦੋਵਾਂ ਦਾ ਇੱਕ ਜੁਆਇੰਟ ਵਿਰੋਧ ਸੀ, ਜਿੱਥੇ ਪੁਲਿਸ ਨੇ ਉਹਨਾਂ ਨੂੰ ਖਦੇੜਿਆ। ਜੇ ਪੁਲਿਸ ਨਾ ਖਦੇੜਦੀ ਤਾਂ ਹੋ ਸਕਦਾ ਸੀ ਕਿ ਇਹ ਵਿਰੋਧ ਜਿਹੜਾ ਉਹ ਵੱਧਦਾ ਉਹਦੇ ਘਰ ਦੇ ਸੇਵਾ ਸਿੰਘ ਸੇਖਵਾਂ ਦੇ ਘਰ ਦੇ ਨਜ਼ਦੀਕ ਜਾ ਕੇ ਵੀ ਹੁੰਦਾ। ਠੀਕ, ਹਾਂ ਸੰਗੜਾ ਸਾਹਿਬ ਕੀ ਕਹਿਣਾ ਚਾਹ ਰਹੇ ਹੋ, ਬੋਲੋ। ਪੀਰ ਮੁਹੰਮਦ ਸਾਹਿਬ ਦੀ ਗੱਲ ਦਾ ਥੋੜਾ ਜਿਹਾ ਕਹਿਣਾ ਚਾਹੁੰਦਾ ਸੀਗਾ, ਜਿਸ ਤਰ੍ਹਾਂ ਉਹ ਵਾਰ ਵਾਰ ਸਾਨੂੰ ਸਲਾਹ ਦੇ ਰਹੇ ਆ, ਉਹਨਾਂ ਦਾ ਸਲਾਹ ਉਹਨਾਂ ਦੀ ਸਿਰ ਮੱਥੇ ਤੇ, ਪਰ ਮੈਂ ਪੀਰ ਮੁਹੰਮਦ ਸਾਹਿਬ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਆ ਕਿ ਜਦੋਂ ਫਿਰ ਬਾਕੀ ਛੋਟੇ ਛੋਟੇ ਧੜੇ ਬਣਦੇ ਆ ਨਾ ਪਾਰਟੀਆਂ ਚੋਂ ਨਿਕਲ ਕੇ, ਭਾਵੇਂ ਉਹ ਵਿਅਕਤੀ ਕਿੰਨੇ ਵੀ ਚੰਗੇ ਹੋਣ, ਬਹੁਤ ਘੱਟ ਉਦਾਹਰਣਾ ਹੈ ਕਿ ਉਹਨਾਂ ਨੂੰ ਸਫਲਤਾ ਮਿਲੀ ਹੋਵੇ। ਸੋ ਬਜਾਏ ਆਪਾਂ ਇਹ ਚੈਲੰਜ ਕਰਨ ਦੇ 117 ਤਾਂ ਵੀ ਅਸੀਂ ਬੰਦੇ ਖੜਾ ਕਰਾਂਗੇ, ਭਾਵੇਂ ਥੋੜੀ ਥੋੜੀਆਂ ਵੋਟਾਂ ਪੈਣ, ਆਪਾਂ ਨੂੰ ਸਗੋਂ ਇਹ ਸੋਚਣਾ ਚਾਹੀਦਾ ਕਿ ਜਦ ਤੀਜੀ ਧਿਰ ਇੱਕ ਹੈਗੀ ਹੈ, ਆਮ ਆਦਮੀ ਪਾਰਟੀ ਪੰਜਾਬ ਨੂੰ ਪੈਰਾਂ ਤੇ ਖੜਾ ਕਰਨ ਦੀ ਜਿਹੜੀ ਆ ਉਹ ਤਹੱਈਆ ਕਰ ਚੁੱਕੀ ਆ, ਸਿਆਸਤ ਦਾ ਸ਼ੁੱਧੀਕਰਨ ਵੱਲ ਨੂੰ ਵੱਧ ਰਹੀ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਉਸ ਪਾਰਟੀ ਸ਼ਾਮਲ ਹੋਣਾ ਚਾਹੀਦਾ। ਠੀਕ ਹੈ, ਆਪਣਾ ਟੀਚਾ ਇੱਕ ਹੈ, ਵੱਖ ਵੱਖ ਧੜੇ ਬਣਾਉਣ ਦੀ ਕੀ ਲੋੜ ਹੈ? ਠੀਕ ਹੈ, ਮਿਸਟਰ ਕਲੇਅਰ, ਮਿਸਟਰ ਸੇਖਵਾਂ ਬੇਦਾਗ ਸ਼ਖਸੀਅਤ ਹੈ?
मैं उन्हां दे कोई जीवन आचरण से तो कुछ नहीं कहूंगा, पर आम आदमी पार्टी जिहड़ी गल्लां करके पंजाब दे विच आई सी परिवारवाद की सियासत जिहड़े इल्जाम है दूजी पार्टियां ते लाउंदे हैं ਤਾਂ ਪਹਿਲਾਂ ਸੇਖਵਾ ਸਾਹਿਬ ਦੇ ਘਰ ਚ ਹੀ ਦੇਖ ਲੈਣ ਵੀ ਆਪਦੇ ਘਰ ਚ ਕਿੰਨੇ ਅਹੁਦੇਦਾਰ ਹੈ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ ਤਾਂ ਚੰਗੀ ਗੱਲ ਕਰਨਾ ਸੀ ਵੀਰ ਮਦ ਸੇਖਵਾ ਸਾਹਿਬ ਬੇਦਾਗ ਨੇ। ਦੇਖੋ ਜੀ ਅੱਜ ਅਸੀਂ ਸਾਡੇ ਉਹ ਸਾਥੀ ਰਹੇ ਨੇ, ਪੁਰਾਣੇ ਨੇ, ਸੀਨੀਅਰ ਨੇ, ਸਤਿਕਾਰਯੋਗ ਨੇ। ਮੈਂ ਸਿਰਫ ਇੰਨੀ ਗੱਲ ਕਹਾਂਗਾ ਕਿ ਜਿਹੜਾ ਉਹਨਾਂ ਨੇ ਫੈਸਲਾ ਹੈ, ਜਦੋਂ ਕਿ ਉਹ ਇੱਕ ਇਸ ਵਕਤ ਬੜੀ ਬਿਮਾਰੀ ਦੀ ਹਾਲਤ ਵਿੱਚ ਨੇ, ਉਹਨਾਂ ਨੂੰ ਬੜਾ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਸੀ। ਉਹਨਾਂ ਨੂੰ ਪੁੱਤਰ ਮੋਹ ਆ ਗਿਆ, ਉਹਨਾਂ ਨੂੰ ਇਹ ਫਿਕਰ ਲੱਗ ਗਿਆ ਕਿ ਮੇਰਾ ਪੁੱਤਰ ਪਤਾ ਨੀ ਕਿਵੇਂ ਬਣੇਗਾ, ਔਰ ਕੋਈ ਉੱਥੇ ਜਿਵੇਂ ਕਿਆਸ ਰਾਈਆਂ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇਗਾ, ਉਹੋ ਜੀ ਕੋਈ ਗੱਲ ਸਾਹਮਣੇ ਨੀ ਆਈ। ਤਾਂ ਫਿਰ ਕਿਹੜਾ ਇਹੋ ਜਿਹਾ ਮਸਲਾ ਸੀ, ਕਿਹੜੀ ਮਜਬੂਰੀ ਸੀ ਸੇਖਵਾਂ ਸਾਹਿਬ ਦੀ ਕਿ ਉਹਨਾਂ ਨੇ ਜਿਹੜਾ ਅੱਜ ਇੰਨੀ ਤਿੰਨ ਪੀੜੀਆਂ ਦੀ ਜਿਹੜੀ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਅੱਜ ਤਿਲਾਂਜਲੀ ਦੇ ਕੇ ਤੇ ਉਹਨਾਂ ਨੇ ਇੱਧਰ ਨੂੰ ਰੋਕ ਕੀਤਾ। ਗੁਰਪ੍ਰੀਤ ਚਾਵਲਾ, ਗੁਰਪ੍ਰੀਤ ਚਾਵਲਾ ਮਿਸਟਰ ਸਿੰਘੜਾ ਸਾਹਿਬ ਪਲੀਜ਼, ਸਿੰਘੜਾ ਸਾਹਿਬ ਗੁਰਪ੍ਰੀਤ ਚਾਵਲਾ ਤੁਸੀਂ ਇੱਕ ਮਿੰਟ ਪਲੀਜ਼, ਇੱਕ ਮਿੰਟ ਮਿਸਟਰ ਸਿੰਘੜਾ ਪਲੀਜ਼, ਮਿਸਟਰ ਸਿੰਘੜਾ ਮਿਸਟਰ ਸਿੰਘੜਾ ਪੀਰਮਾ ਸਾਹਿਬ, ਪੀਰਮਾ ਸਾਹਿਬ ਪਲੀਜ਼ ਪਲੀਜ਼ ਪੀਰਮਾ ਸਾਹਿਬ ਪਲੀਜ਼ ਰੁਕ ਜਾਓ। ਗੁਰਪ੍ਰੀਤ ਚਾਵਲਾ ਮਿਸਟਰ ਸੇਖਵਾਂ ਬੇਦਾਗ ਨੇ ਛੇ ਉਹਨਾਂ ਦੇ ਪਰਸਨਲ ਲਾਈਫ ਦੇ ਉੱਤੇ ਗੱਲ ਕਰੀਏ ਤੇ ਬਿਲਕੁਲ ਬੇਦਾਗ ਨੇ, ਕੋਈ ਐਸਾ ਅਚਾਨਕ ਨਹੀਂ ਹੈ, ਕੋਈ ਐਸੀ ਪਿਛਲੀ ਪੁਰਾਣੇ ਸਮੇਂ ਦੇ ਵਿੱਚ ਕੋਈ ਐਸੀ ਗੱਲ ਨਹੀਂ ਸਾਹਮਣੇ ਆਈ ਕਿ ਜਿਹਦੇ ਵਿੱਚ ਕੁਛ ਇਹੋ ਜਿਹੀ ਗੱਲ ਹੋਵੇ। ਲੇਕਿਨ ਜ਼ਰੂਰ ਜਿਵੇਂ ਇਹ ਗੱਲ ਕਹਿ ਰਹੇ ਕਿ ਇੱਕ ਸਮੇਂ ਨਾਲ ਉਹਨਾਂ ਨੇ ਪਾਰਟੀਆਂ ਬਦਲੀਆਂ, ਲੇਕਿਨ ਜੇ ਪਾਰਟੀ ਬਦਲੀ, ਜੇ ਸਮੇਂ ਨਾਲ ਉਹ ਵਿਉਂਤ ਬਦਲੀ, ਤਾਂ ਉਹਦੇ ਪਿੱਛੇ ਮੇਨ ਜਿਹੜਾ ਉਹਨਾਂ ਦਾ ਰੀਜ਼ਨ ਇਹੀ ਰਿਹਾ ਕਿ ਉਹਨਾਂ ਦੀ ਜਿਹੜੀ ਆਵਾਜ਼ ਜਾਂ ਉਹਨਾਂ ਦਾ ਜਿਹੜਾ ਮੀਡੀਆ ਨੂੰ ਇੱਕ ਇੰਟਰੈਕਸ਼ਨ ਦੇ ਵਿੱਚ ਇਹੀ ਗੱਲ ਰਹੀ ਕਿ ਮੈਂ ਪੰਥਕ ਏਜੰਡੇ ਨੂੰ ਜਾਂ ਬੇਅਦਬੀ ਮਾਮਲੇ ਨੂੰ ਜਾਂ ਬਰਗਾਡਿੰਗ ਇਸ਼ੂ ਨੂੰ ਲੈ ਕੇ ਇਹ ਆਪਣੀ ਲੜਾਈ ਪੰਜਾਬ ਦੇ ਹਿੱਤਾਂ ਦੀ ਲੜਾਈ ਲੜ ਰਿਹਾ। ਠੀਕ ਹੈ ਬਹੁਤ ਧੰਨਵਾਦ ਗੁਰਪ੍ਰੀਤ ਚਾਵਲਾ ਜਗਤਾਰ ਸਿੰਘੜਾ ਤੁਹਾਡਾ ਬਹੁਤ ਧੰਨਵਾਦ ਅਰਸ਼ੀ ਸਿੰਘ ਕਲੇਰ ਤੁਹਾਡਾ ਬਹੁਤ ਧੰਨਵਾਦ ਅਸੀਂ ਇਹ ਸਵਾਲ ਕੀਤਾ ਸੀ ਆਮ ਆਦਮੀ ਪਾਰਟੀ ਦਾ ਪੰਜਾਬ ਲਈ ਕਿਹੜਾ ਏਜੰਡਾ ਸੇਵਾ ਤੋਂ ਰਾਜ ਤਖਤਾ ਰਾਹ ਕਿਹੜਾ
ਆ ਉਦੋਂ ਉਹ ਕਹਿੰਦੇ ਆ ਹਿੰਦੂਆਂ ਦੀ ਜਿਹੜੀ ਅਧਿਆਤਮਕ ਰਾਜਧਾਨੀ ਪੰਜਾਬ ਵਿੱਚ ਹੁੰਦੇ ਆ ਸਿੱਖ ਚਿਹਰੇ ਦੀ ਗੱਲ ਕਰਦੇ ਆ ਅਤੇ ਉਦੋਂ ਕਰਦੇ ਆ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਦੇ ਆ ਹੁਣ ਸੇਵਾ ਸਿੰਘ ਸੇਖਵਾਂ ਨੂੰ ਸ਼ਾਮਿਲ ਕਰਦੇ ਆ ਤਾਂ ਸੇਵਾ ਸਿੰਘ ਸੇਖਵਾਂ ਨੇ ਵੀ ਪਾਰਟੀ ਇਹਨਾਂ ਮੁੱਦਿਆਂ ਕਰਕੇ ਹੀ ਛੱਡੀ ਸੀ ਤਾਂ ਉਦੋਂ ਇਹ ਏਜੰਡਾ ਪ੍ਰਭਾਸ਼ਿਤ ਕੀਤਾ ਜਾ ਰਿਹਾ ਅਤੇ ਇਸ ਏਜੰਡੇ ਦੇ ਜ਼ਰੀਏ ਆਮ ਆਦਮੀ ਪਾਰਟੀ ਪੰਜਾਬ ਵਿੱਚ ਹਾਸਲ ਕੀ ਕਰੇਗੀ ਸਵਾਲ ਇਹ ਹੈ ਬਹੁਤ ਧੰਨਵਾਦ।